last Sunday we celebrated what is called the Pentecost Sunday. ਪਿਛਲੇ ਹਫਤੇ ਅਸੀਂ ਪੈਂਤੇਕੋਸਟ ਦਾ ਇਤਵਾਰ ਮਨਾਇਆ ਸੀ. Which is the coming of the Holy Spirit on the church. ਜਿਹੜਾ ਪਵਿੱਤਰ ਆਤਮਾ ਹੈ ਉਹ ਚਰਚ ਦੇ ਉੱਪਰ ਆਇਆ ਸੀ. In fact it is the birthday of the church. ਇਹ ਅਸਲ ਵਿੱਚ ਚਰਚ ਦਾ ਜਨਮ ਦਿਨ ਹੈ. And today I want to continue in that thought. ਅੱਜ ਉਸੇ ਵਿਚਾਰ ਨੂੰ ਅੱਗੇ ਦੇਖਾਂਗੇ. What is the purpose of the Holy Spirit that was given on the day of Pentecost? ਪੈਂਤੇਕੋਸਟ ਦੇ ਦਿਨ ਜਿਹੜੀ ਪਵਿੱਤਰ ਆਤਮਾ ਦਿੱਤੀ ਗਈ ਉਸ ਦਾ ਕੀ ਮਤਲਬ ਹੈ? As I read about the Holy Spirit, ਜਦੋਂ ਮੈਂ ਪਵਿੱਤਰ ਆਤਮਾ ਦੇ ਬਾਰੇ ਪੜ੍ਹ ਰਿਹਾ ਸੀ, mostly in the book of Acts, ਜਿਹੜੇ ਚੇਲਿਆਂ ਦੀ ਕਰਤੱਵ ਉਸ ਕਿਤਾਬ ਦੇ ਵਿੱਚ, I have learned one thing. ਮੈਂ ਇੱਕ ਗੱਲ ਸਿੱਖੀ. That this Spirit, the Holy Spirit, ਇਹ ਜਿਹੜੀ ਪਵਿੱਤਰ ਆਤਮਾ ਹੈ, is the Spirit of missions. A mission di ek atma hai. This is a spirit that was given for the purpose of missions. A oh atma hai jehdi mission da kam karan layi ditti gayi. And to empower missions of the church. Ate jehda church da ek mission hai usnu taakat den de layi. To direct missions of the church. Taake usdi oh mission di agwai kar sake. So that is the supreme purpose for which the Holy Spirit is given to the church. A us pavitra atma da ek khaas kam si jehda isnu ditta gaya. So as we are in the church age today, ਜਦੋਂ ਅੱਜ ਅਸੀਂ ਚਰਚ ਦੇ ਯੁੱਗ ਵਿੱਚ ਹਾਂ, we have all sorts of beautiful buildings that we call church. ਸਾਡੇ ਕੋਲ ਬਹੁਤ ਖੂਬਸੂਰਤ ਗਿਰਜਾਘਰ ਹਨ. So what has happened after 2000 years of giving the Holy Spirit to the church? 2000 saal baad jadon pavitra atma church nu ditti gayi hai. We have thought that these buildings are the church. Assi sochya ki eh jehdiyan imaratan han ki eh girjaghar han. And inside those walls of the church, whatever happens, we think that is the main purpose of the church. Ate assi sochde ha ki na girjagharan diyan diwaran de andar jo kuch hunda hai oh ik girjaghar hunda hai. In fact people never bothered what would happen to these buildings when they were being constructed. Lokan ne gallan udon sochiyan vi nahi hoyan hon giyan jadon ik girjagharan di jo si inna nu banaya ja reha si. So we have borrowed from our tradition, from our history, what is called the maintenance mentality in the church. Assi apne jehda sada itihas hai usde vichon ek maintenance mentality jinu keh sakde ha usnu apna liya hai. So most people in these big churches are now concerned about how to maintain those buildings. Hun lokan kol ek bahut bada sawal hai ki edde bade girja gharan unna ne maintain karke kidda rakhna hai. It is not cheap even to paint a beautiful cathedral, the building. ਅੱਜ ਜਿਹੜੇ ਬਹੁਤ ਬੜੇ ਬੜੇ ਚਰਚ ਬਣ ਗਏ ਨੇ ਉਹਨਾਂ ਨੂੰ ਇੱਕ ਜੇ ਪੇਂਟ ਵੀ ਕਰਨਾ ਹੋਵੇ ਤਾਂ ਬਹੁਤ ਮੁਸ਼ਕਲ ਹੈ. ਐਂਡ ਦੋਸ ਪੀਪਲ ਹੂ ਆਰ ਨਾਟ ਨਾਓ ਪਾਰਟ ਆਫ ਦ ਚਰਚ, ਦੇ ਆਰ ਲੀਵਿੰਗ ਦ ਚਰਚ, ਐਂਡ ਦ ਨੰਬਰ ਆਫ ਚਰਚਸ, ਨੰਬਰ ਆਫ ਚਰਚ ਗੋਅਰਸ ਐਂਡ ਨੰਬਰਸ ਆਫ ਮੈਂਬਰਸ ਆਰ ਡਿਕਰੀਜ਼ਿੰਗ ਐਵਰੀ ਡੇ. ਬਹੁਤ ਸਾਰੇ ਲੋਕ ਜਿਹੜੇ ਉਹ ਉਹਨਾਂ ਗਿਰਜਾ ਘਰਾਂ ਨੂੰ ਅੱਜ ਛੱਡ ਕੇ ਜਾ ਰਹੇ ਨੇ ਅਤੇ ਜਿਹੜੇ ਲੋਕਾਂ ਦੀ ਗਿਣਤੀ ਹੈ ਬਹੁਤ ਘਟਦੀ ਜਾ ਰਹੀ ਹੈ. Now there is a different aspect to the mentality maintenance mentality. ਇਹ ਜਿਹੜਾ ਮੁਰੰਮਤ ਕਰਨ ਦਾ ਜਿਹੜਾ ਇੱਕ ਲੋਕਾਂ ਦਾ ਦਿਮਾਗ ਹੈ ਉਸਦੇ ਕਈ ਅਲੱਗ ਅਲੱਗ ਚੀਜ਼ਾਂ ਅਸੀਂ ਦੇਖ ਸਕਦੇ ਹਾਂ. That is that we need to maintain the services of the church. ਸਾਨੂੰ ਜਿਹੜੀ ਚਰਚ ਦੇ ਵਿੱਚ ਸਰਵਿਸ ਹੁੰਦੀ ਹੈ ਉਸ ਨੂੰ ਬਣਾ ਕੇ ਰੱਖਣਾ ਹੈ. So what is the purpose of the church? ਚਰਚ ਦਾ ਮਤਲਬ ਕੀ ਹੈ? What is the business of the church? ਚਰਚ ਦਾ ਇੱਕ ਬਿਜ਼ਨਸ ਕੀ ਹੈ? Why should we be gathering here? ਅਸੀਂ ਇੱਥੇ ਇਕੱਠੇ ਕਿਉਂ ਹੋਈਏ? Why should there be a leadership and leadership team and board and pastor and deacons and all that? ਇੱਥੇ ਪਾਸਟਰ, ਬੋਰਡ ਤੇ ਜਿਹੜੇ ਹੋਰ ਚਰਚ ਦੇ ਅਧਿਕਾਰੀ ਨੇ ਉਹਨਾਂ ਦੀ ਕੀ ਜ਼ਰੂਰਤ ਹੈ? We have thought and we have bought that mentality. ਅਸੀਂ ਉਸ ਦੇ ਬਾਰੇ ਸੋਚਿਆ ਤੇ ਉਸ ਚੀਜ਼ ਨੂੰ ਅਪਣਾ ਲਿਆ. That is to maintain the services, that is to go out and help people who are members of the church, visit the sick. ਕਿ ਉਹ ਜਿਹੜੀਆਂ ਚਰਚ ਦੀਆਂ ਸੇਵਾਵਾਂ ਨੇ ਉਹਨਾਂ ਨੂੰ ਅਸੀਂ ਪੂਰੀਆਂ ਕਰ ਸਕੀਏ ਕਿ ਦੂਜਿਆਂ ਦੀ ਮਦਦ ਕਰਨਾ ਜਾਂ ਦੂਜਿਆਂ ਲਈ ਪ੍ਰਾਰਥਨਾ ਜਾ ਕੇ ਜੋ ਕਰਨਾ ਹੈ. If anybody is in problem providing their needs. ਜੇ ਕੋਈ ਮੁਸੀਬਤ ਵਿੱਚ ਹੈ ਤਾਂ ਉਸ ਨੂੰ ਮੁਹੱਈਆ ਕਰਵਾਉਣਾ. And if anybody is sick, visiting them in the hospital. ਜੇ ਕੋਈ ਬਿਮਾਰ ਹੈ ਤਾਂ ਉਸ ਨੂੰ ਜਾ ਕੇ ਹਸਪਤਾਲ 'ਚ ਦੇਖਣਾ. If anybody is going through some problems, praying with them and visiting them and encouraging them. ਜੇ ਕੋਈ ਮੁਸੀਬਤ ਵਿੱਚੋਂ ਲੰਘ ਰਿਹਾ ਹੈ ਉਸ ਦੇ ਨਾਲ ਜਾ ਕੇ ਪ੍ਰਾਰਥਨਾ ਕਰਨਾ ਤੇ ਉਹਨਾਂ ਨੂੰ ਐਨਕਰੇਜ ਕਰਨਾ. And somehow we have thought that is the mission of the church. ਅਤੇ ਬਹੁਤ ਹੱਦ ਤੱਕ ਅਸੀਂ ਇਹ ਸੋਚ ਲਿਆ ਕਿ ਚਰਚ ਦਾ ਇਹੀ ਮਤਲਬ ਹੈ. We have believed, we have bought this lie by Satan that this somehow is the business for which the church is given to this earth. ਅਸੀਂ ਸ਼ੈਤਾਨ ਦੇ ਬਰਗਲਾਉਣ ਦੇ ਉੱਤੇ ਇਸ ਝੂਠ ਦੇ ਉੱਤੇ ਵਿਸ਼ਵਾਸ ਕਰ ਲਿਆ ਕਿ ਚਰਚ ਦਾ ਇਹੀ ਕੰਮ ਹੈ. Now there is nothing wrong in
maintaining those services of the church and visiting the poor and the needy and providing their needs. ਇਹਨਾਂ ਸਾਰੀਆਂ ਸੇਵਾਵਾਂ ਨੂੰ ਕਰਨ ਦੇ ਵਿੱਚ ਕੋਈ ਗਲਤ ਗੱਲ ਤਾਂ ਨਹੀਂ ਹੈ. But that is not the main purpose of the church. ਪਰ ਚਰਚ ਦਾ ਅਸਲ ਵਿੱਚ ਇਹ ਮੰਤਵ ਨਹੀਂ ਹੈ. What did Jesus Christ say? ਪ੍ਰਭੂ ਯਿਸੂ ਮਸੀਹ ਕੀ ਕਹਿੰਦੇ ਹਨ? The Son of Man came. ਪਰਮੇਸ਼ਵਰ ਦਾ ਪੁੱਤਰ ਆਇਆ. To seek and to save the lost. ਉਹ ਜਿਹੜਾ ਹੈ ਗਵਾਚਿਆਂ ਨੂੰ ਲੱਭਣ ਲਈ ਆਇਆ. Now Jesus Christ did heal people on a daily basis. ਪ੍ਰਭੂ ਯਿਸੂ ਮਸੀਹ ਨੇ ਹਰ ਰੋਜ਼ ਬਹੁਤ ਲੋਕਾਂ ਨੂੰ ਸ਼ਿਫਾ ਦਿੱਤੀ. Jesus Christ performed a lot of miracles in his life. ਪ੍ਰਭੂ ਯਿਸੂ ਮਸੀਹ ਨੇ ਬਹੁਤ ਸਾਰੇ ਚਮਤਕਾਰ ਕੀਤੇ. But he says the purpose of the Son of Man coming to this earth. ਉਹ ਕਹਿੰਦੇ ਜੋ ਪਰਮੇਸ਼ਵਰ ਦੇ ਪੁੱਤਰ ਦਾ ਧਰਤੀ ਉੱਤੇ ਆਉਣ ਦਾ ਜੋ ਮਤਲਬ ਹੈ. The main business of the church. ਜੋ ਚਰਚ ਦਾ ਖਾਸ ਕੰਮ ਹੈ. Cannot be other than what was the main business of our Lord Jesus Christ. ਉਹ ਉਸ ਕੰਮ ਤੋਂ ਵੱਖਰਾ ਨਹੀਂ ਹੋ ਸਕਦਾ ਜੋ ਪ੍ਰਭੂ ਯਿਸੂ ਮਸੀਹ ਦਾ ਸੀ. That is to seek and save the lost people. ਉਹ ਇਹ ਸੀਗਾ ਕਿ ਜਿਹੜੇ ਗਵਾਚੇ ਲੋਕ ਨੇ ਉਹਨਾਂ ਨੂੰ ਲੱਭਣਾ ਤੇ ਬਚਾਉਣਾ. For this very purpose Jesus Christ gave the Holy Spirit to the mission to the church. ਇਸੇ ਕੰਮ ਲਈ ਪ੍ਰਭੂ ਨੇ ਜੋ ਹੈ ਆਪਣੀ ਪਵਿੱਤਰ ਆਤਮਾ ਉਹ ਚਰਚ ਨੂੰ ਦਿੱਤੀ. And therefore when the church is established on the day of Pentecost. ਅਤੇ ਜਦੋਂ ਅਸੀਂ ਦੇਖਦੇ ਹਾਂ ਪੈਂਤੇਕੁਸਤ ਦੇ ਦਿਨ ਤੇ ਜਦੋਂ ਚਰਚ ਬਣਿਆ. It is through the agency of the Holy Spirit. ਉਹ ਪਵਿੱਤਰ ਆਤਮਾ ਦੇ ਦੁਆਰਾ ਸੀ. And therefore the church has to obey what the Spirit says to the church. ਇਸ ਕਰਕੇ ਜੋ ਚਰਚ ਹੈ ਉਸ ਨੂੰ ਇਸ ਗੱਲ ਨੂੰ ਮੰਨਣਾ ਹੈ ਜੋ ਵੀ ਪਵਿੱਤਰ ਆਤਮਾ ਕਹਿੰਦੀ ਹੈ. As John wrote in the book of Revelation chapter 2 and verse 29. ਜਿਹੜੀ ਆਖਰੀ ਕਿਤਾਬ ਹੈ ਬਾਈਬਲ ਦੀ. Those who have ears let them hear what the Spirit says to the churches. ਪ੍ਰਕਾਸ਼ਿਤ ਵਾਕਿਆ ਦੇ ਵਿੱਚ ਯਹੋਨਾ ਕਹਿੰਦਾ ਹੈ ਕਿ ਉਹ ਇਹ ਗੱਲ ਨੂੰ ਸੁਣ ਲੈਣ ਜਿਨ੍ਹਾਂ ਦੇ ਕੰਨ ਹਨ. ਕਿ ਆਤਮਾ ਚਰਚ ਨੂੰ ਕੀ ਕਹਿੰਦਾ ਹੈ. So if we read the book of Acts, ਜਦੋਂ ਤੁਸੀਂ ਚੇਲਿਆਂ ਦੇ ਕਰਤੱਵ ਦੀ ਕਿਤਾਬ ਨੂੰ ਪੜ੍ਹਦੇ ਹੋ, it challenges us every day as to how our church should be. ਇਹ ਸਾਨੂੰ ਚੈਲੰਜ ਕਰਦੀ ਹੈ ਕਿ ਹਰ ਰੋਜ਼ ਗਿਰਜਾ ਕਿੱਦਾਂ ਦਾ ਹੋਣਾ ਚਾਹੀਦਾ ਹੈ ਉਸ ਗੱਲ ਨੂੰ. If the church we think is that the church, the pastors, the leaders should take care of me, ਜੇ ਅਸੀਂ ਸੋਚਦੇ ਹਾਂ ਕਿ ਚਰਚ ਦੇ ਲੀਡਰ ਤੇ ਪਾਸਟਰਸ ਮੇਰੀ ਟੇਕ ਕੇਅਰ ਕਰਨ, then we are actually not really understanding the main business of the church. ਤਾਂ ਅਸੀਂ ਚਰਚ ਦਾ ਜੋ ਅਸਲੀ ਮਤਲਬ ਹੈ ਉਸ ਨੂੰ ਨਹੀਂ ਸਮਝ ਰਹੇ. The Holy Spirit challenges us to look into the book of Acts. ਪਵਿੱਤਰ ਆਤਮਾ ਸਾਨੂੰ ਕਹਿੰਦੀ ਹੈ ਕਿ ਅਸੀਂ ਚੇਲਿਆਂ ਦੀ ਕਰਤੱਵ ਦੀ ਕਿਤਾਬ 'ਚ ਦੇਖੀਏ. And the book of Acts challenges us. ਅਤੇ ਜਿਹੜੀ ਚੇਲਿਆਂ ਦੀ ਕਰਤੱਵ ਦੀ ਕਿਤਾਬ ਹੈ, to get over the maintenance mentality. ਉਹ ਦੱਸਦੀ ਹੈ ਕਿ ਇਹ ਜਿਹੜੇ ਕੰਮ ਕਰਨ ਦੀ ਜੋ ਸਥਿਤੀ ਹੈ ਉਸ ਤੋਂ ਅਸੀਂ ਉੱਪਰ ਉੱਠੀਏ. But we must be doing the business of seeking and saving the lost. ਪਰ ਸਾਡਾ ਜੋ ਸਭ ਤੋਂ ਜ਼ਰੂਰੀ ਕੰਮ ਇਹ ਹੋਣਾ ਚਾਹੀਦਾ ਹੈ ਕਿ ਦੂਜਿਆਂ ਨੂੰ ਲੱਭਣਾ ਤੇ ਉਹਨਾਂ ਨੂੰ ਬਚਾਉਣਾ. Why do we need to do that? ਸਾਨੂੰ ਇਹ ਕਰਨ ਦੀ ਕੀ ਜ਼ਰੂਰਤ ਹੈ? Because that is the main purpose of God sending his son Jesus Christ to this earth. ਕਿਉਂਕਿ ਪਰਮੇਸ਼ਵਰ ਦਾ ਪ੍ਰਭੂ ਯਿਸੂ ਮਸੀਹ ਨੂੰ ਇਸ ਧਰਤੀ ਉੱਤੇ ਭੇਜਣ ਦਾ ਇਹੀ ਕੰਮ ਸੀ ਸਭ ਤੋਂ ਵੱਡਾ. The Holy Spirit is given for this very purpose. ਜਿਹੜੀ ਪਵਿੱਤਰ ਆਤਮਾ ਹੈ ਇਸੇ ਕੰਮ ਲਈ ਦਿੱਤੀ ਗਈ ਹੈ. That is for evangelism, sharing the good news. ਉਹ ਦੂਜਿਆਂ ਨਾਲ ਖੁਦਾ ਦਾ ਕਲਾਮ ਸ਼ੇਅਰ ਕਰਨ ਲਈ ਹੈ. And saving the lost people. ਅਤੇ ਜਿਹੜੇ ਗਵਾਚੇ ਹੈ ਉਹਨਾਂ ਨੂੰ ਬਚਾਉਣ ਦੇ ਲਈ. Bringing them into the kingdom of God. ਉਹਨਾਂ ਨੂੰ ਪਰਮੇਸ਼ਵਰ ਦੇ ਰਾਜ ਦੇ ਵਿੱਚ ਲਿਆਉਣ ਦੇ ਲਈ. And that is the main purpose of this church's existence on this earth. ਤੇ ਇਸ ਧਰਤੀ ਦੇ ਉੱਤੇ ਇਸ ਚਰਚ ਦੇ ਹੋਣ ਦਾ ਇਹੀ ਸਭ ਤੋਂ ਬੜਾ ਮਤਲਬ ਹੈ. We have according to the demands of the government laws and bylaws and constitutions and everything that we need to have for the church. Government de dwara sanu bahut sare kanoon mile han jehde is church nu chalaun de layi hunde han. We should not be controlled by them. Sanu ਉਹਨਾਂ ਚੀਜ਼ਾਂ ਨੂੰ ਆਪਣੇ ਉੱਤੇ ਕਾਬੂ ਨਹੀਂ ਪਾਉਣ ਦੇਣਾ ਚਾਹੀਦਾ. We need to be controlled by the Holy Spirit. ਸਾਨੂੰ ਪਵਿੱਤਰ ਆਤਮਾ ਦੇ ਦੁਆਰਾ ਆਪਣੇ ਆਪ ਨੂੰ ਕੰਟਰੋਲ ਕਰਨਾ ਚਾਹੀਦਾ ਹੈ. I have lived about 30-40 years on this earth among Christians. ਮੈਂ 30 ਤੋਂ 40 ਸਾਲ ਹੋ ਗਏ ਨੇ ਕਿ ਮੈਂ ਕ੍ਰਿਸਚੀਅਨ ਲੋਕਾਂ ਦੇ ਵਿੱਚ ਹਾਂ. And I have seen lots of denominations. ਮੈਂ ਬਹੁਤ ਸਾਰੇ ਅਲੱਗ-ਅਲੱਗ denominations ਦੇਖੀਆਂ ਹਨ. I have seen that many of our churches are bound and controlled by their constitution and by their laws and their bylaws and by their traditions. ਤੇ ਮੈਂ ਦੇਖਿਆ ਕਿ ਬਹੁਤ ਸਾਰੇ ਜਿਹੜੇ ਚਰਚ ਨੇ ਉਹਨਾਂ ਦੇ ਬਹੁਤ ਸਾਰੀਆਂ ਰਵਾਇਤਾਂ ਦੇ ਵਿੱਚ ਰਸਮਾਂ ਦੇ ਵਿੱਚ ਉਹ ਬੰਨੇ ਹੋਏ ਨੇ. To the extent that they have forgotten the main purpose of their business on this earth. ਤਾਂ ਉਹਨਾਂ ਦਾ ਜਿਹੜਾ ਖਾਸ ਕੰਮ ਇਹੀ ਹੈ ਕਿ ਉਹ ਜਿਹੜਾ ਬਿਜ਼ਨਸ ਇੱਕ ਤਰ੍ਹਾਂ ਕਰਦੇ ਨੇ ਧਰਤੀ ਦੇ ਉੱਤੇ. My prayer is that the South Asian church does not find itself controlled by anything but by the Holy Spirit of God. ਮੇਰੀ ਪ੍ਰਾਰਥਨਾ ਹੈ ਕਿ ਸਾਡਾ ਜੋ ਗਿਰਜਾ ਹੈ ਚਰਚ ਹੈ ਇਹ ਇਹਨਾਂ ਤੱਤ
ਤਾਕਤਾਂ ਦੇ ਦੁਆਰਾ ਨਹੀਂ ਬਲਕਿ ਪਰਮੇਸ਼ਵਰ ਦੀ ਆਤਮਾ ਨਾਲ ਬੰਨਿਆ ਹੋਵੇ. ਐਂਡ ਦੇਰਫੋਰ ਆਈ ਡੂ ਨਾਟ ਕੇਅਰ ਵੈਦਰ ਦੇਰ ਆਰ 5 ਪੀਪਲ ਔਰ ਦੇਰ ਆਰ 500 ਪੀਪਲ ਲਿਸਨਿੰਗ ਟੂ ਦਿਸ ਮੈਸੇਜ ਔਰ ਨਾਟ. ਇਸੇ ਕਰਕੇ ਮੈਨੂੰ ਇਸ ਗੱਲ ਤੋਂ ਫਰਕ ਨਹੀਂ ਪੈਂਦਾ ਕਿ ਚਾਹੇ 5 ਲੋਕ ਮੇਰਾ ਮੈਸੇਜ ਸੁਣ ਰਹੇ ਨੇ ਜਾਂ 500. ਬਟ ਇਫ ਦੇਰ ਆਰ 5 ਪੀਪਲ ਹੂ ਆਰ ਇੰਟਰਸਟਿਡ ਇਨ ਦੀਸ ਮੈਸੇਜਸ, ਪਰ ਜੇਕਰ ਇੱਥੇ ਸਿਰਫ 5 ਲੋਕ ਹਨ ਜਿਹੜੇ ਪਰਮੇਸ਼ਵਰ ਦੇ ਵਚਨ ਚ ਇੰਟਰਸਟਿਡ ਹਨ, ਆਈ ਵਾਂਟ ਦੇਮ ਟੂ ਗ੍ਰਿਪ ਦਿਸ ਫੈਕਟ ਦੈਟ ਵੀ ਐਗਜ਼ਿਸਟ ਫਾਰ ਅਦਰਸ. ਹਾਲੇਲੂਇਆ. ਮੈਂ ਚਾਹੁੰਦਾ ਹਾਂ ਕਿ ਉਹ ਇਸ ਗੱਲ ਨੂੰ ਸਮਝ ਲੈਣ ਕਿ ਅਸੀਂ ਦੂਸਰਿਆਂ ਦੇ ਲਈ ਜੀਂਦੇ ਹਾਂ. ਦੈਟ ਵੀ ਆਰ ਨਾਟ ਲੁਕਿੰਗ ਵਾਟ ਦਿਸ ਚਰਚ ਕੈਨ ਡੂ ਫਾਰ ਯੂ. ਉਹ ਇਹ ਨਹੀਂ ਹੈ ਕਿ ਉਹ ਇਹ ਸੋਚਣ ਕਿ ਇਹ ਚਰਚ ਸਾਡੇ ਲਈ ਕੀ ਕਰੇਗਾ. ਬਟ ਵੀ ਮਸਟ ਆਲਵੇਜ਼ ਬੀ ਥਿੰਕਿੰਗ ਐਵਰੀ ਡੇ, ਵਾਟ ਕੈਨ ਆਈ ਡੂ ਫਾਰ ਦ ਕਿੰਗਡਮ ਆਫ ਗੋਡ ਥਰੂ ਮਾਈ ਚਰਚ. ਪਰ ਸਾਨੂੰ ਇਹ ਸੋਚਣਾ ਚਾਹੀਦਾ ਹੈ ਕਿ ਪਰਮੇਸ਼ਵਰ ਦੇ ਰਾਜ ਦੇ ਲਈ ਮੈਂ ਆਪਣੇ ਚਰਚ ਦੁਆਰਾ ਕੀ ਕਰ ਸਕਦਾ ਹਾਂ. ਮਨੀ ਇਜ਼ ਅ ਫੈਕਟਰ, ਵੀ ਨੀਡ ਮਨੀ ਫਾਰ ਲੋਟ ਆਫ ਥਿੰਗਸ. ਗੱਲ ਤਾਂ ਸਹੀ ਹੈ ਕਿ ਸਾਨੂੰ ਪੈਸੇ ਦੀ ਜ਼ਰੂਰਤ ਹੈ, ਬਟ ਗੋਡ ਇਜ਼ ਇਨ ਕੰਟਰੋਲ, ਹੀ ਕੈਨ ਪ੍ਰੋਵਾਈਡ ਐਵਰੀਥਿੰਗ ਫਾਰ ਅਸ. ਪਰ ਸਾਡਾ ਪਰਮੇਸ਼ਵਰ ਜੋ ਹੈ ਸਭ ਕੁਝ ਮੁਹੱਈਆ ਕਰਨ ਵਾਲਾ ਹੈ. ਐਂਡ ਇਫ ਵੀ ਹੈਵ ਦਿਸ ਡਿਜ਼ਾਇਰ, ਦਿਸ ਲੌਂਗਿੰਗ ਦੈਟ ਆਈ ਵਾਂਟ ਟੂ ਡੂ ਸਮਥਿੰਗ ਫਾਰ ਦ ਕਿੰਗਡਮ ਆਫ ਗੋਡ, ਸਾਡੇ ਮਨ 'ਚ ਇੱਛਾ ਹੋਵੇ ਕਿ ਅਸੀਂ ਪਰਮੇਸ਼ਵਰ ਦੇ ਰਾਜ ਲਈ ਕੁਝ ਕਰਨਾ ਚਾਹੁੰਦੇ ਹਾਂ, ਗੋਡ ਵਿਲ ਓਪਨ ਅ ਵੇ, ਤਾਂ ਪਰਮੇਸ਼ਵਰ ਜੋ ਹੈ ਉਹ ਰਸਤੇ ਖੋਲੇਗਾ. ਐਂਡ ਆਈ ਹੈਵ ਸੀਨ ਦੈਟ ਐਵਰੀ ਟਾਈਮ ਇਨ ਮਾਈ ਲਾਈਫ ਦੈਟ ਮਨੀ ਹੈਜ਼ ਨੈਵਰ ਬੀਨ ਐਨ ਇਸ਼ੂ. ਆਈ ਹੈਵ ਬੀਨ ਪ੍ਰੋਵਾਈਡਡ ਐਵਰੀ ਟਾਈਮ ਦੈਟ ਆਈ ਨੀਡਿਡ ਸਮਥਿੰਗ ਫਾਰ ਦ ਕਿੰਗਡਮ ਆਫ ਗੋਡ. ਮੈਂ ਅੱਜ ਤੱਕ ਆਪਣੀ ਜ਼ਿੰਦਗੀ 'ਚ ਦੇਖਿਆ ਕਿ ਮੈਨੂੰ ਜਦੋਂ ਕਿਸੇ ਚੀਜ਼ ਦੀ ਜ਼ਰੂਰਤ ਹੋਈ ਪਰਮੇਸ਼ਵਰ ਦੇ ਰਾਜ ਦੇ ਲਈ ਉਸਨੇ ਮੁਹੱਈਆ ਕਰਵਾਇਆ ਹੈ. ਦਿਸ ਚਰਚ ਦੈਟ ਵਾਸ ਸਟਾਰਟਡ ਔਨ ਦ ਡੇ ਆਫ ਪੈਂਟੇਕੋਸਟ, ਇਹ ਚਰਚ ਜਿਹੜਾ ਪੈਂਟੇਕੋਸਟ ਦੇ ਦਿਨ ਤੇ ਸ਼ੁਰੂ ਹੋਇਆ ਸੀ, ਵੁੱਡ ਯੂ ਬਿਲੀਵ ਦੇ ਹੈਡ ਨੋ ਬੈਂਕ ਅਕਾਊਂਟ? ਤੁਸੀਂ ਸੋਚਦਾ ਕਿ ਉਹਨਾਂ ਦਾ ਕੋਈ ਬੈਂਕ ਅਕਾਊਂਟ ਹੋਵੇਗਾ? ਦੀਸ ਵਰ ਪੂਅਰ ਫਿਸ਼ਰਮੈਨ, ਇਹ ਬਹੁਤ ਗਰੀਬ ਮਛੇਰੇ ਸੀਗੇ. ਦੇ ਵਰ ਨਾਟ ਵੈਰੀ ਐਜੂਕੇਟਿਡ, ਉਹਨਾਂ ਨੂੰ ਕੋਈ ਜ਼ਿਆਦਾ ਉਹ ਐਜੂਕੇਟਿਡ ਪੜ੍ਹੇ ਲਿਖੇ ਵੀ ਨਹੀਂ ਸੀਗੇ. ਐਂਡ ਦ ਚਰਚ ਡਿਡ ਨਾਟ ਸਟਾਰਟ ਵਿਦ ਅ 1 ਮਿਲੀਅਨ ਡਾਲਰ ਐਂਡਾਉਮੈਂਟ, ਤੇ ਉਹਨਾਂ ਉਹ ਕੋਈ ਚਰਚ ਕੋਈ ਮਿਲੀਅਨ ਡਾਲਰ ਲੈ ਕੇ ਨਹੀਂ ਸ਼ੁਰੂ ਹੋਇਆ ਸੀ. ਬਟ ਦਿਸ ਚਰਚ ਔਨ ਦ ਵੈਰੀ ਫਰਸਟ ਡੇ, ਇਹ ਜਿਹੜਾ ਚਰਚ ਸੀ ਪਹਿਲੇ ਹੀ ਦਿਨ, ਔਨ ਦ ਵੈਰੀ ਫਰਸਟ ਇਨੋਗਰਲ ਡੇ ਆਫ ਦ ਚਰਚ, ਪਹਿਲਾ ਹੀ ਦਿਨ ਜਦੋਂ ਇਹ ਸ਼ੁਰੂ ਹੋਇਆ ਸੀ, ਹਾਊ ਮੈਨੀ ਪੀਪਲ ਵਰ ਐਡਡ ਟੂ ਦ ਚਰਚ, ਕਿੰਨੇ ਲੋਕ ਉੱਥੇ ਉਹਨਾਂ ਨਾਲ ਜਮ੍ਹਾਂ ਹੋ ਗਏ ਸੀਗੇ. ਇਫ ਯੂ ਰੈਡ ਚੈਪਟਰ 2, ਇਫ ਯੂ ਹਰਡ ਲਾਸਟ ਸੰਡੇ ਸਰਮਨ, ਯੂ ਨੋ ਹਾਊ ਮੈਨੀ ਪੀਪਲ ਵਰ ਐਡਡ ਟੂ ਦ ਕਿੰਗਡਮ. ਜੇ ਤੁਸੀਂ ਪਿਛਲੇ ਇਤਵਾਰ ਦਾ ਮੈਸੇਜ ਸੁਣਿਆ ਸੀ, ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਕਿੰਨੇ ਲੋਕ ਚਰਚ ਨਾਲ ਜੁੜ ਗਏ ਸੀਗੇ. ਵਾਈ ਕਾਂਟ ਅਦਰ ਪੀਪਲ ਸਪੀਕ? ਹਾਊ ਮੈਨੀ ਪੀਪਲ ਵਰ ਐਡਡ ਟੂ ਦ ਚਰਚ? ਕਿੰਨੇ ਲੋਕ ਜੁੜ ਗਏ ਸੀ ਚਰਚ ਨਾਲ? Only 1-2 people. Other people have doubts? Come on, can the church say how many people were added to the church? Yeah, that's what I want to hear, my friends. So they had no issues about maintenance. ਉਹਨਾਂ ਕੋਲ ਕੋਈ ਇਸ਼ੂ ਨਹੀਂ ਸੀ ਕਿ ਉਸ ਨੂੰ ਚਲਾਉਣਾ ਕਿੱਦਾਂ ਹੈ. In fact, they had no buildings for 3-4 centuries. ਉਹਨਾਂ ਕੋਲ ਕਈ ਸੌ ਸਾਲ ਤੱਕ ਕੋਈ ਇਮਾਰਤ ਹੀ ਨਹੀਂ ਸੀ. And therefore all their focus was on their main business. ਇਸ ਕਰਕੇ ਉਹਨਾਂ ਦਾ ਜੋ ਖਾਸ ਕੰਮ ਦੇ ਉੱਤੇ ਹੀ ਧਿਆਨ ਸੀ, that is to preach the kingdom of God. ਉਹ ਇਹ ਸੀਗਾ ਕਿ ਪਰਮੇਸ਼ਵਰ ਦੇ ਰਾਜ ਦਾ ਪ੍ਰਚਾਰ ਕਰਨਾ. And to bring people into the kingdom of God. ਤੇ ਲੋਕਾਂ ਨੂੰ ਪਰਮੇਸ਼ਵਰ ਦੇ ਰਾਜ ਲੈ ਕੇ ਆਉਣਾ. And I have no desire to establish a big building in this Edmonton city. ਮੇਰੀ ਕੋਈ ਇੱਛਾ ਨਹੀਂ ਹੈ ਕਿ ਮੈਂ ਐਡਮਿੰਟਨ 'ਚ ਬਹੁਤ ਵੱਡਾ ਚਰਚ ਬਣਾਵਾਂ. South Asian Church has no desire to own buildings. South Asian Church ਦੀ ਵੀ ਕੋਈ ਇੱਛਾ ਨਹੀਂ ਹੈ ਕਿ ਸਾਡੀ ਕੋਈ ਆਪਣੀ ਬਿਲਡਿੰਗ ਹੋਵੇ. Even if God provides us some money someday. ਇੱਥੋਂ ਤੱਕ ਕਿ ਜੇ ਪਰਮੇਸ਼ਵਰ ਸਾਨੂੰ ਪੈਸੇ ਵੀ ਦਿੰਦਾ ਹੈ. I have no desire to have a beautiful building. ਮੇਰੀ ਕੋਈ ਇੱਛਾ ਨਹੀਂ ਹੈ ਕਿ ਸਾਡੀ ਬਹੁਤ ਚੰਗੀ ਬਿਲਡਿੰਗ ਹੋਵੇ. Because the church is not an arena, church is not a stadium. ਕਿ ਚਰਚ ਕੋਈ ਇੱਕ ਸਟੇਡੀਅਮ ਦੀ ਤਰ੍ਹਾਂ ਬਿਲਡਿੰਗ ਨਹੀਂ ਹੈ. ਇਫ ਗੋਡ ਪ੍ਰੋਵਾਈਡਸ ਅ ਬਿਲਡਿੰਗ ਫਾਰ ਅਸ ਵਨ ਡੇ, ਜੇ ਪਰਮੇਸ਼ਵਰ ਨੇ ਸਾਨੂੰ ਕਦੀ ਬਿਲਡਿੰਗ ਦੇ ਵੀ ਦਿੱਤੀ, ਆਈ ਵਿਲ ਗਲੈਡਲੀ ਟੇਕ ਇਟ, ਮੈਂ ਖੁਸ਼ੀ ਖੁਸ਼ੀ ਉਸ ਨੂੰ ਲੈਤਾ ਲਵਾਂਗਾ. ਬਟ ਦੈਟ ਸ਼ੁਡ ਨੈਵਰ ਬੀ ਦੀ ਨੰਬਰ 1 ਪ੍ਰਾਇੋਰਟੀ ਏਜੰਡਾ ਆਫ ਦ ਚਰਚ, ਪਰ ਉਹ ਸਾਡੀ ਸਭ ਤੋਂ ਪਹਿਲੀ ਜ਼ਰੂਰਤ ਨਹੀਂ ਹੈ. ਆਰ ਮੇਨ ਪ੍ਰਾਇਮਰੀ ਏਜੰਡਾ ਸ਼ੁਡ ਬੀ ਓਬੇਇੰਗ ਦ ਹੋਲੀ ਸਪਿਰਿਟ, ਸਾਡਾ ਸਭ ਤੋਂ ਜ਼ਰੂਰੀ ਕੰਮ ਹੈ ਕਿ ਅਸੀਂ ਪਵਿੱਤਰ ਆਤਮਾ ਦੇ ਪਿੱਛੇ ਚੱਲਣਾ. ਵਾਟ ਵਾਸ ਦ ਪਰਪਸ ਆਫ ਗਿਵਿੰਗ ਦਿਸ ਹੋਲੀ ਸਪਿਰਿਟ? ਪਰਮੇਸ਼ਵਰ ਦਾ ਪਵਿੱਤਰ ਆਤਮਾ ਦੇਣ ਦਾ ਕੀ ਮਤਲਬ ਸੀ? ਇਨ ਦ ਬੁੱਕ ਆਫ ਐਕਟਸ, ਰਸੂਲਾਂ ਦੇ ਕਰਤੱਵ ਚੈਪਟਰ 1 ਪਹਿਲੇ ਕਿਤਾਬ ਦੇ ਵਰਸ 8 8 ਚ ਦੇ. ਐਨੀਬਾਡੀ ਲਾਊਡਲੀ ਪਲੀਜ਼, ਕੋਈ ਜਣਾ ਉੱਚੀ ਦੇਣੀ ਪੜ੍ਹ ਦੋਵੇ. ਸੋ ਦਿਸ ਇਜ਼ ਜੀਸਸ ਟਾਕਿੰਗ ਟੂ ਹਿਸ ਡਿਸਾਈਪਲਸ, ਤੇ ਪ੍ਰਭੂ ਯਿਸੂ ਮਸੀਹ ਨੇ ਜਿਹੜੇ ਆਪਣੇ ਚੇਲਿਆਂ ਨਾਲ ਗੱਲ ਕਰ ਰਹੇ ਹਨ. ਐਂਡ ਹੀ ਸੇਜ਼ ਦ ਪਰਪਸ ਫਾਰ ਵਿਚ ਆਈ ਐਮ ਐਂਡਾਊਇੰਗ ਯੂ ਵਿਦ ਦ ਹੋਲੀ ਸਪਿਰਿਟ, ਉਹ ਕਹਿੰਦੇ ਜਿਹੜਾ ਮੈਂ ਪਵਿੱਤਰ ਆਤਮਾ ਤੁਹਾਡੇ ਉੱਤੇ ਆਵੇਗਾ, ਦੈਟ ਵਿਲ ਮੇਕ ਯੂ ਵਿਟਨੈਸਸ, ਉਹ ਤੁਹਾਨੂੰ ਗਵਾਹ ਬਣਾਵੇਗਾ. ਯੈਸ ਯੂ ਕੈਨ ਜੰਪ ਐਂਡ ਡਾਂਸ ਆਲ ਯੂ ਕੈਨ ਇਨ ਦ ਸਪਿਰਿਟ, ਹਾਂਜੀ ਤੁਸੀਂ ਨੱਚ ਸਕਦੇ ਹੋ, ਗਾ ਸਕਦੇ ਹੋ ਪਵਿੱਤਰ ਆਤਮਾ ਦੇ ਵਿੱਚ, ਦੇਰ ਇਜ਼ ਨਥਿੰਗ ਰੋਂਗ ਵਿਦ ਦੈਟ, ਉਸ ਨਾਲ ਕੁਝ ਵੀ ਗਲਤ ਨਹੀਂ ਹੈ. ਯੈਸ ਯੂ ਕੈਨ ਸਪੀਕ ਇਨ ਆਲ ਦ ਟੰਗਸ ਦੈਟ ਦ ਹੋਲੀ ਸਪਿਰਿਟ ਗਿਵਸ ਯੂ, ਦੇਰ ਇਜ਼ ਨਥਿੰਗ ਰੋਂਗ ਵਿਦ ਦੈਟ, ਤੁਸੀਂ ਹੋਰ ਅੰਨ੍ਯ ਭਾਸ਼ਾ ਵਿੱਚ ਵੀ ਬੋਲ ਸਕਦੇ ਹੋ ਜਿਹੜੀ ਪਵਿੱਤਰ ਆਤਮਾ ਤੁਹਾਨੂੰ ਦਿੰਦਾ ਹੈ. ਯੈਸ ਯੂ ਕੈਨ, ਆਲ ਯੂ ਕੈਨ ਡੂ ਇਜ਼ ਪ੍ਰੀਚ ਲਾਊਡਲੀ
can do anything you want, you can dance, but there is nothing wrong with that. ਤੁਸੀਂ ਬਹੁਤ ਉੱਚੀ ਪ੍ਰਚਾਰ ਕਰ ਸਕਦੇ ਹੋ, ਨੱਚ ਸਕਦੇ ਹੋ, ਗਾ ਸਕਦੇ ਹੋ. But my friend Jesus said, ਪਰ ਮੇਰੇ ਦੋਸਤੋ ਪ੍ਰਭੂ ਯਿਸੂ ਕਹਿੰਦੇ ਹਨ, the Holy Spirit will make you witnesses. ਪਵਿੱਤਰ ਆਤਮਾ ਤੁਹਾਨੂੰ ਇੱਕ ਗਵਾਹ ਬਣਾਵੇ. And where will you be my witnesses? ਤੇ ਤੁਸੀਂ ਮੇਰੇ ਗਵਾਹ ਕਿੱਥੇ ਬਣੋਗੇ? You will be my witnesses in your neighborhood. ਤੁਸੀਂ ਆਪਣੇ ਗੁਆਂਢ ਦੇ ਵਿੱਚ ਜਾ ਕੇ ਮੇਰੀ ਗਵਾਹੀ ਦਵੋਗੇ. But this neighborhood witness does not stop there. ਪਰ ਇਹ ਜਿਹੜੀ ਗਵਾਹੀ ਹੈ ਉੱਥੇ ਹੀ ਨਹੀਂ ਖਤਮ ਹੋ ਜਾਂਦੀ. Jesus Christ had the witness, worldwide witnesses around the world, you shall be my witnesses. ਉਹ ਕਹਿੰਦੇ ਪੂਰੀ ਦੁਨੀਆ ਦੇ ਵਿੱਚ ਜਾ ਕੇ ਤੁਸੀਂ ਮੇਰੀ ਗਵਾਹੀ ਦਵੋਗੇ. So it must begin with Jerusalem. Jerusalem ਤੋਂ ਸ਼ੁਰੂ ਹੋ ਕੇ. But do not stay just in Jerusalem. ਸਿਰਫ ਯਰੂਸ਼ਲਮ ਵਿੱਚ ਹੀ ਨਹੀਂ ਰਹਿ ਜਾਣਾ. You need to go to your neighbors in Judea. ਤੁਹਾਨੂੰ ਯਹੂਦਾ ਦੇ ਵਿੱਚ ਆਪਣੇ ਗੁਆਂਢੀਆਂ ਕੋਲ ਜਾਣਾ ਹੈ. You need to go out of Judea, you need to go to Samaria. ਯਹੂਦਾ ਤੋਂ ਬਾਹਰ ਜਾ ਕੇ ਤੁਹਾਨੂੰ ਸਮਰੀਆ ਦੇ ਵਿੱਚ ਜਾਣਾ ਹੈ. Don't just stay in Samaria, you need to go out of Samaria. ਤੁਸੀਂ ਸਮਰੀਆ ਦੇ ਵਿੱਚ ਵੀ ਨਹੀਂ ਰੁਕਣਾ, ਉਸ ਤੋਂ ਵੀ ਬਾਹਰ ਜਾਣਾ ਹੈ. You need to go out of Israel. ਤੁਹਾਨੂੰ ਇਸਰਾਇਲ ਤੋਂ ਬਾਹਰ ਜਾਣਾ ਹੈ. And you need to go to the ends of the earth, to every tribe, to every nation that is found on the earth. ਤੇ ਇਸ ਧਰਤੀ ਦੇ ਹਰ ਇੱਕ ਕੋਨੇ ਤੱਕ ਜਾ ਕੇ ਤੁਸੀਂ ਹਰ ਧਰਮ ਦੇ ਲੋਕਾਂ ਤੱਕ ਇਸ ਵਚਨ ਨੂੰ ਪਹੁੰਚਾਉਣਾ ਹੈ. I know in your own power you cannot do that. ਤੁਸੀਂ ਆਪਣੀ ਤਾਕਤ ਦੇ ਵਿੱਚ ਤਾਂ ਇਹ ਨਹੀਂ ਕਰ ਸਕਦੇ. And therefore wait in Jerusalem. ਇਸ ਕਰਕੇ ਯਰੂਸ਼ਲਮ ਚ ਇੰਤਜ਼ਾਰ ਕਰੋ. And I shall fill you with the power of the Holy Spirit. ਅਤੇ ਮੈਂ ਤੁਹਾਨੂੰ ਪਵਿੱਤਰ ਆਤਮਾ ਦੀ ਸ਼ਕਤੀ ਨਾਲ ਭਰ ਦੇਵਾਂਗਾ. And so this spirit will make you witnesses. ਅਤੇ ਜਿਹੜੀ ਆਤਮਾ ਹੈ ਤੁਹਾਨੂੰ ਗਵਾਹ ਬਣਾਵੇਗੀ. That will take you worldwide. ਤੁਹਾਨੂੰ ਸਾਰੀ ਦੁਨੀਆ ਚ ਲੈ ਜਾਵੇਗੀ. So if you are filled with the Holy Spirit, ਜੇ ਤੁਸੀਂ ਪਵਿੱਤਰ ਆਤਮਾ ਨਾਲ ਭਰੇ ਹੋ, if our church is filled with the Holy Spirit, ਇਹ ਸਾਡਾ ਚਰਚ ਜੋ ਹੈ ਹੋਲੀ ਸਪਿਰਿਟ ਨਾਲ ਭਰਿਆ ਹੈ. This is what need to happen in our church, my dear friends. ਇਹ ਸਾਡੇ ਚਰਚ ਵਿੱਚ ਵੀ ਹੋਣ ਦੀ ਜ਼ਰੂਰਤ ਹੈ. If you speak in tongues, if you are filled with the Holy Spirit, ਜੇ ਤੁਸੀਂ ਅੰਨ੍ਹੇ ਭਾਸ਼ਾ ਵਿੱਚ ਬੋਲਦੇ ਹੋ, ਪਵਿੱਤਰ ਆਤਮਾ ਨਾਲ ਭਰੇ ਹੋ, but no evangelism is taking place, ਤੇ ਕੋਈ ਇਵੈਂਜੇਲਿਜ਼ਮ ਪ੍ਰਚਾਰ ਨਹੀਂ ਕਰਦੇ, no seeking the lost is taking place, ਜਿਹੜੇ ਗਵਾਚੇ ਹਨ ਉਹਨਾਂ ਨੂੰ ਤੁਸੀਂ ਨਹੀਂ ਕੇਅਰ ਕਰਦੇ, no saving the lost is taking place, ਜਿਹੜੇ ਗਵਾਚੇ ਹਨ ਉਹਨਾਂ ਨੂੰ ਨਹੀਂ ਲੱਭਦੇ, no worldwide mission is taking place, ਤੇ ਪੂਰੀ ਦੁਨੀਆ ਵਿੱਚ ਕੰਮ ਨਹੀਂ ਕਰਦੇ. My dear friends, we have not obeyed the Holy Spirit. ਅਸੀਂ ਪਵਿੱਤਰ ਆਤਮਾ ਦਾ ਅਸੀਂ ਕੋਈ ਪਾਲਣ ਨਹੀਂ ਕੀਤਾ. We need to repent and come back. ਸਾਨੂੰ ਪਛਤਾਪ ਕਰਕੇ ਵਾਪਸ ਆਉਣਾ ਚਾਹੀਦਾ. From our mentality of maintenance to the obedience of the Holy Spirit. ਸਾਡਾ ਜਿਹੜਾ ਦਿਮਾਗ ਹੈ ਕਿ ਅਸੀਂ ਕੁਝ ਕੰਮ ਕਰਨਾ ਹੈ ਪਵਿੱਤਰ ਆਤਮਾ ਦੇ ਲਈ, ਉਸ ਦੇ ਵਿੱਚ. I do not think much about other churches. ਮੈਂ ਹੋਰ ਗਿਰਜਿਆਂ ਬਾਰੇ ਨਹੀਂ ਸੋਚਦਾ. I'm not concerned what happens to other churches. ਮੈਨੂੰ ਇਹ ਨਹੀਂ ਪਤਾ ਕਿ ਉੱਥੇ ਕੀ ਹੋ ਰਿਹਾ ਹੈ. But I am concerned about the people that God has given us in this small assembly. ਪਰ ਮੈਨੂੰ ਉਹਨਾਂ ਲੋਕਾਂ ਦਾ ਖਿਆਲ ਹੈ ਜਿਹੜੇ ਪਰਮੇਸ਼ਵਰ ਨੇ ਮੈਨੂੰ ਇਸ ਚਰਚ ਵਿੱਚ ਦਿੱਤੇ ਹਨ. We want to be a church that wants to obey the Holy Spirit. Hallelujah. ਅਸੀਂ ਉਹ ਚਰਚ ਬਣਨਾ ਚਾਹੁੰਦੇ ਹਾਂ ਜਿਹੜਾ ਪਰਮੇਸ਼ਵਰ ਦੇ ਵਚਨਾਂ ਦਾ ਪਾਲਨ ਕਰੇ. And I therefore want you to understand from the word of God very clearly that this is the mandate of the church. ਇਸ ਲਈ ਮੈਂ ਚਾਹੁੰਦਾ ਹਾਂ ਕਿ ਤੁਸੀਂ ਚੰਗੀ ਤਰ੍ਹਾਂ ਸਮਝ ਜਾਓ ਕਿ ਇਹ ਜਿਹੜਾ ਹੈ ਕੰਮ ਹੈ ਪਰਮੇਸ਼ਵਰ ਦੇ ਚਰਚ ਦਾ ਹੈ. Then in Acts chapter 2, ਚੇਲਿਆਂ ਦੇ ਕਰਤੱਵ ਦੂਜੇ ਚੈਪਟਰ ਚ ਅਸੀਂ ਦੇਖਿਆ. We saw that last week. ਜਿਹੜਾ ਅਸੀਂ ਪਿਛਲੇ ਹਫਤੇ ਦੇਖਿਆ. On the day of Pentecost. Pentecost ਦੇ ਦਿਨ. When the Holy Spirit had come upon them. ਜਦੋਂ ਪਵਿੱਤਰ ਆਤਮਾ ਉਹਨਾਂ ਤੇ ਆਇਆ. They were all filled with the Holy Spirit. ਸਾਰੇ ਪਵਿੱਤਰ ਆਤਮਾ ਨਾਲ ਭਰ ਗਏ. What did they do? ਉਹਨਾਂ ਨੇ ਕੀ ਕੀਤਾ? They went out of the room. Hallelujah. ਕਮਰੇ ਤੋਂ ਬਾਹਰ ਚਲੇ ਗਏ. They went out of the four walls of what is called the first church. ਉਸ ਚਰਚ ਜਿਹਨੂੰ ਕਿਹਾ ਜਾਂਦਾ ਸੀ ਚਾਰ ਦੀਵਾਰਾਂ ਸੀ, ਉਸ ਤੋਂ ਬਾਹਰ ਚਲੇ ਗਏ. And they began to preach the gospel empowered by the Holy Spirit. ਤੇ ਉਹਨਾਂ ਨੇ ਉਹ ਵਚਨ ਦਾ ਪ੍ਰਚਾਰ ਕਰਨਾ ਸ਼ੁਰੂ ਕਰ ਦਿੱਤਾ. And that very day the Lord added to them about 3000 people. ਅਤੇ ਉਸੇ ਦਿਨ ਪਰਮੇਸ਼ਵਰ ਨੇ ਉਹਨਾਂ ਨਾਲ 3000 ਹੋਰ ਲੋਕ ਮਿਲਾ ਦਿੱਤੇ. And from there, ਉਥੋਂ, as the Holy Spirit was leading them, ਜਦੋਂ ਪਵਿੱਤਰ ਆਤਮਾ ਉਹਨਾਂ ਦੀ ਅਗਵਾਈ ਕਰ ਰਿਹਾ ਸੀ, in Acts chapter 2, ਚੇਲਿਆਂ ਦੇ ਕਰਤੱਵ ਦੂਜੇ ਕਿਤਾਬ ਦੇ 37 verse onwards, if you can read 37 ਤੋਂ 42 ਤੱਕ ਦੇਖਾਂਗੇ. Anybody, verse 37 onwards of book of Acts chapter 2, what shall we do when they preached filled with the power of the Holy Spirit? ਜਦੋਂ ਪਵਿੱਤਰ ਆਤਮਾ ਨਾਲ ਭਰ ਗਏ, it convicted the heart of the people, and they were asking, what shall we do? ਤੇ ਉਹਨਾਂ ਲੋਕਾਂ ਦੇ ਦਿਲ ਛਿਦ ਗਏ ਤੇ ਉਹਨਾਂ ਨੇ ਕਿਹਾ ਕਿ ਅਸੀਂ ਕੀ ਕਰੀਏ. Thank you very much. What a beautiful picture of the first church. ਇਹ ਬਹੁਤ ਸੋਹਣੀ ਤਸਵੀਰ ਹੈ ਜੋ ਪਹਿਲੇ ਚਰਚ ਦੀ ਹੈ. And this is what we want to be. Hallelujah. ਅਤੇ ਇਹੀ ਅਸੀਂ ਵੀ ਇਸੇ ਤਰ੍ਹਾਂ ਬਣਨਾ ਚਾਹੁੰਦੇ ਹਾਂ. There is nothing else in our constitution that will hold us back from this. ਸਾਡਾ ਜਿਹੜਾ ਕਾਨੂੰਨ ਅਸੀਂ ਚਰਚ ਦਾ ਬਣਾਇਆ ਉਸ ਵਿੱਚ ਕੁਝ ਨਹੀਂ ਅਜਿਹਾ ਹੈ ਕਿ ਸਾਨੂੰ ਪਿੱਛੇ ਰਹਿਣਾ ਹੈ. But we need to keep that constitution at the back.
ਸਾਨੂੰ ਪਿੱਛੇ ਰੱਖਣੇ ਹਨ ਬਟ ਦਿਸ ਬਾਈਬਲ ਇਨ ਦ ਫੋਰਫਰੰਟ ਆਫ ਆਰ ਚਰਚ ਐਂਡ ਐਵਰੀਥਿੰਗ ਦੈਟ ਵੀ ਡੂ ਇਨ ਦ ਚਰਚ ਪਰ ਇਹ ਬਾਈਬਲ ਅਤੇ ਜੋ ਹੈ ਇਸ ਨੂੰ ਅਸੀਂ ਆਪਣੇ ਅੱਗੇ ਰੱਖ ਕੇ ਚੱਲਣਾ ਹੈ ਐਂਡ ਐਵਰੀ ਟਾਈਮ ਦੇਰ ਇਜ਼ ਸਮਥਿੰਗ ਦੈਟ ਇਜ਼ ਨਾਟ ਹੈਪਨਿੰਗ ਅਕੋਰਡਿੰਗ ਟੂ ਦ ਵਰਡ ਆਫ ਗਾਡ ਤੇ ਜਦੋਂ ਕਦੀ ਵੀ ਕੁਝ ਵੀ ਪਰਮੇਸ਼ਵਰ ਦੇ ਵਚਨ ਦੇ ਮੁਤਾਬਕ ਨਹੀਂ ਹੋ ਰਿਹਾ ਆਈ ਵਾਂਟ ਐਵਰੀ ਵਨ ਆਫ ਅਸ ਟੂ ਕਮ ਐਂਡ ਸੇ ਲਾਊਡਲੀ ਐਂਡ ਕਲੀਅਰਲੀ ਐਂਡ ਇਨ ਫਰੰਟ ਆਫ ਐਵਰੀਬਡੀ ਪਾਸਟਰ ਵੀ ਆਰ ਨਾਟ ਡੂਇੰਗ ਦਿਸ ਵੀ ਨੀਡ ਟੂ ਡੂ ਦਿਸ ਮੈਂ ਚਾਹੁੰਦਾ ਹਾਂ ਕਿ ਹਰ ਕੋਈ ਮੇਰੇ ਅੱਗੇ ਆ ਕੇ ਬਹੁਤ ਚੰਗੀ ਤਰ੍ਹਾਂ ਦੱਸ ਦੇਵੇ ਕਿ ਪਾਦਰੀ ਸਾਹਿਬ ਇਹ ਸਹੀ ਗੱਲ ਨਹੀਂ ਹੋ ਰਹੀ ਹੈ ਪਾਸਟਰ ਵੀ ਆਰ ਨਾਟ ਰੀਚਿੰਗ ਆਊਟ ਟੂ ਦ ਲੋਸਟ ਕਿ ਪਾਦਰੀ ਸਾਹਿਬ ਅਸੀਂ ਜਿਹੜੇ ਗੁਆਚੇ ਲੋਕ ਹਨ ਉਹਨਾਂ ਤੱਕ ਪਹੁੰਚ ਨਹੀਂ ਰਹੇ ਬ੍ਰਦਰਸ ਸਿਸਟਰਸ ਵੀ ਆਰ ਨਾਟ ਡੂਇੰਗ ਇਵੈਂਜਲਿਜ਼ਮ ਮੇਰੇ ਭੈਣ ਭਰਾ ਅਸੀਂ ਲੋਕਾਂ ਨੂੰ ਪ੍ਰਚਾਰ ਨਹੀਂ ਕਰ ਰਹੇ ਬ੍ਰਦਰਸ ਸਿਸਟਰਸ ਵੀ ਆਰ ਨਾਟ ਰੀਚਿੰਗ ਆਊਟ ਟੂ ਆਰ ਕਮਿਊਨਿਟੀ ਮੇਰੇ ਭੈਣੋ ਭਰਾਓ ਅਸੀਂ ਆਪਣੇ ਕਮਿਊਨਿਟੀ ਨੂੰ ਨਹੀਂ ਮਿਲ ਰਹੇ ਵੀ ਆਰ ਨਾਟ ਟੀਚਿੰਗ ਰੀਚਿੰਗ ਆਊਟ ਟੂ ਜਰੂਸਲੇਮ ਟੂ ਜੂਡੀਆ ਟੂ ਸਮਰੀਆ ਟੂ ਦੀ ਐਂਡਸ ਆਫ ਦੀ ਅਰਥ ਅਸੀਂ ਯਰੂਸ਼ਲਮ ਜੂਡੀਆ ਸਮਰੀਆ ਤੋਂ ਲੈ ਕੇ ਧਰਤੀ ਦੇ ਕੋਨਿਆਂ ਤੱਕ ਨਹੀਂ ਜਾ ਰਹੇ ਫੀਲ ਫਰੀ ਟੂ ਕਮ ਐਂਡ ਟਾਕ ਟੂ ਅਬਾਊਟ ਥੀਸ ਟੂ ਮੀ ਔਰ ਟੂ ਐਨੀ ਆਫ ਦੀ ਐਲਡਰਸ ਟੂ ਐਨੀਬਡੀ ਫੀਲ ਫਰੀ ਆਲ ਦਾ ਟਾਈਮ ਤੁਸੀਂ ਇਸ ਗੱਲ ਨੂੰ ਸਾਡੇ ਨਾਲ ਆ ਕੇ ਡਿਸਕਸ ਕਰ ਸਕਦੇ ਹੋ ਬਿਕਾਜ਼ ਵੀ ਐਗਜ਼ਿਸਟ ਦੈਟ ਇਜ਼ ਆਰ ਬਿਜ਼ਨਸ ਕਿਉਂਕਿ ਅਸੀਂ ਜਾਣਦੇ ਹਾਂ ਕਿ ਇਹ ਸਾਡਾ ਕੰਮ ਹੈ Hallelujah. Hallelujah. Would you please do that? ਕੀ ਤੁਸੀਂ ਇਸ ਤਰ੍ਹਾਂ ਕਰੋਗੇ? If you want to do that, ਜੇ ਤੁਸੀਂ ਇਸ ਤਰ੍ਹਾਂ ਕਰਨਾ ਚਾਹੋਗੇ ਹੋ, you would have to know what is written in the scriptures. ਤੁਹਾਨੂੰ ਇਸ ਗੱਲ ਦਾ ਪਤਾ ਹੋਣਾ ਚਾਹੀਦਾ ਹੈ ਕਿ ਬਾਈਬਲ ਵਿੱਚ ਲਿਖਿਆ ਕੀ ਹੈ. Therefore you need to come to the church regularly to listen. ਇਸ ਲਈ ਇਸ ਨੂੰ ਸੁਣਨ ਲਈ ਤੁਹਾਨੂੰ ਹਰ ਹਫ਼ਤੇ ਚਰਚ ਆਣਾ ਪਵੇਗਾ. You need to participate in the Bible studies. ਤੁਹਾਨੂੰ ਬਾਈਬਲ ਸਟੱਡੀ ਵਿੱਚ ਹਿੱਸਾ ਲੈਣਾ ਪਵੇਗਾ. If you would not know what is written in the scriptures, ਜੇ ਤੁਹਾਨੂੰ ਪਤਾ ਹੀ ਨਹੀਂ ਹੋਵੇਗਾ ਕਿ ਬਾਈਬਲ 'ਚ ਕੀ ਲਿਖਿਆ ਹੈ, you would have a maintenance mentality. ਤਾਂ ਤੁਹਾਡੇ ਕੋਲ ਇੱਕ ਜਿਹੜੀ ਕੰਮ ਕਰਨ ਵਾਲੀ ਹੈ ਉਹੀ ਇੱਛਾ ਹੋਵੇ. Then you would not talk about what is written in the word and what our church is not doing. ਪਰ ਤੁਸੀਂ ਫਿਰ ਇਸ ਗੱਲ ਦੀ ਚਰਚਾ ਨਹੀਂ ਕਰੋਗੇ ਕਿ ਚਰਚ ਕੀ ਕਰ ਰਿਹਾ ਹੈ ਤੇ ਅਸੀਂ ਸਾਨੂੰ ਚਰਚ ਲਈ ਕੀ ਕਰਨਾ ਹੈ. Okay, let's go further in Acts chapter 8. ਅੱਗੇ ਅਸੀਂ 8ਵੇਂ ਅਧਿਆਇ ਦੇ ਵਿੱਚ ਦੇਖੀਏ. What happened in Acts chapter 8? ਚੇਲਿਆਂ ਦੇ ਕਰਤੱਵ 8 ਅਧਿਆਇ ਚ ਕੀ ਹੋ ਰਿਹਾ? Okay, thank you very much. So now what is happening when they were being witnesses in Jerusalem? ਹੁਣ ਕੀ ਹੋਇਆ ਜਦੋਂ ਸਾਰੇ ਯਰੂਸ਼ਲਮ ਦੇ ਵਿੱਚ ਗਵਾਹੀ ਦੇ ਰਹੇ ਸੀਗੇ? They were increasing in number in Jerusalem. ਉਹ ਆਪਣੀ ਗਿਣਤੀ ਵਿੱਚ ਬਹੁਤ ਵੱਧ ਰਹੇ ਸੀਗੇ. Thousands of people were being added. ਹਜ਼ਾਰਾਂ ਹੀ ਲੋਕ ਉਹਨਾਂ ਨਾਲ ਜੁੜ ਗਏ. When the church grows, what comes along? ਜਦੋਂ ਗਿਰਜਾ ਵੱਧਦਾ ਹੈ ਤਾਂ ਕੀ ਨਾਲ ਹੁੰਦਾ ਹੈ? Persecution. ਤਾਂ ਉੱਥੇ persecution ਜ਼ੁਲਮ ਹੁੰਦਾ ਹੈ. If there is no persecution happening, ਜੇ ਕੋਈ ਉੱਥੇ ਜ਼ੁਲਮ ਨਾ ਹੋਵੇ, probably the church is not being what it is supposed to be. ਤਾਂ ਫਿਰ ਉਹ ਚਰਚ ਉਸ ਤਰ੍ਹਾਂ ਦਾ ਚਰਚ ਨਹੀਂ ਹੈ ਜਿਸ ਤਰ੍ਹਾਂ ਦਾ ਉਸ ਨੂੰ ਹੋਣਾ ਚਾਹੀਦਾ ਹੈ. If there is no persecution, ਜੇ ਉੱਥੇ ਉਹਨਾਂ ਉੱਤੇ ਜ਼ੁਲਮ ਨਹੀਂ ਹੁੰਦਾ, church is not living out the gospel. ਤਾਂ ਉਸ ਦਾ ਮਤਲਬ ਇਹ ਹੈ ਕਿ ਉਹ ਚਰਚ ਬਾਹਰ ਪ੍ਰਚਾਰ ਨਹੀਂ ਕਰ ਰਿਹਾ. If there is no persecution happening, ਜੇ ਉੱਥੇ ਜ਼ੁਲਮ ਉਹਨਾਂ ਉੱਤੇ ਨਹੀਂ ਹੁੰਦਾ, church is not obeying the Holy Spirit. ਉਸ ਦਾ ਮਤਲਬ ਹੈ ਕਿ ਚਰਚ ਪਵਿੱਤਰ ਆਤਮਾ ਤੇ ਨਹੀਂ ਚੱਲ ਰਿਹਾ. And we don't need to pray for persecution. ਸਾਨੂੰ ਇਸ ਜੋ ਜ਼ੁਲਮ ਹੁੰਦਾ ਚਰਚ ਤੇ ਉਸ ਲਈ ਪ੍ਰਾਰਥਨਾ ਹੀ ਨਹੀਂ ਕਰਨੀ ਚਾਹੀਦੀ. But we need to pray that God will make us obedient to the Holy Spirit. ਪਰ ਸਾਨੂੰ ਇਹ ਪ੍ਰਾਰਥਨਾ ਕਰਨੀ ਚਾਹੀਦੀ ਹੈ ਕਿ ਪਰਮੇਸ਼ਵਰ ਜਿਹੜਾ ਜ਼ੁਲਮ ਹੈ ਉਸ ਦੇ ਵਿੱਚ ਸਾਨੂੰ ਤਾਬੇਦਾਰ ਬਣਾਈ ਰੱਖੇ. ਸੋ ਲਾਰਡ ਸੈਂਟ ਦਿਸ ਪਰਸੀਕਿਊਸ਼ਨ ਆਈ ਬਿਲੀਵ ਫॉर द ਪਰਪਸ ਆਫ ਦਿਸ ਚਰਚ ਵਿਚ ਵਾਸ ਬਿਕਮਿੰਗ ਕੰਫਰਟੇਬਲ ਇਨ ਜਰੂਸਲਮ. ਤਾਂ ਪਰਮੇਸ਼ਵਰ ਨੇ ਜੋ ਇਹ ਮੁਸੀਬਤਾਂ ਲਿਆਂਦੀਆਂ ਉਸ ਗਿਰਜੇ ਦੇ ਉੱਤੇ, ਉਹ ਆਈ ਥਿੰਕ ਮੈਨੂੰ ਲੱਗਦਾ ਇਸ ਕਰਕੇ ਸੀਗੇ ਕਿ ਉਹ ਬਹੁਤ ਆਰਾਮ ਨਾਲ ਰਹਿਣ ਲੱਗ ਪਏ. ਪਰਹੈਪਸ ਦੇ ਫਰਗਟ ਅਬਾਊਟ ਸਮਰੀਆ ਐਂਡ ਜੂਡੀਆ. ਅਤੇ ਹੋ ਸਕਦਾ ਹੈ ਉਹਨਾਂ ਨੇ ਜੂਡੀਆ ਤੇ ਸਮਰੀਆ ਨੂੰ ਭੁੱਲ ਗਏ ਸੀਗੇ. ਐਕਚੁਅਲੀ ਨੋਬਡੀ ਐਵਰ ਥੌਟ ਅਬਾਊਟ ਦ ਐਂਡਸ ਆਫ ਦੀ ਅਰਥ. ਅਤੇ ਦੁਨੀਆ ਦੇ ਅੰਤ ਬਾਰੇ ਤਾਂ ਕੋਨਿਆਂ ਬਾਰੇ ਤਾਂ ਉਹਨਾਂ ਨੇ ਸੋਚਿਆ ਹੀ ਨਹੀਂ ਹੋਵੇਗਾ. ਸੋ ਦ ਲਾਰਡ ਡਿਸਪਰਸਡ them, ਲਾਰਡ ਡਿਸਪਰਸਡ them to every other place, like it says in verse 1, they were all scattered throughout the regions of Judea and Samaria except the apostles. ਤਾਂ ਇਸ ਕਰਕੇ ਉਹ ਸਾਰੇ ਲੋਕ ਜਿਹੜੇ ਸੀਗੇ ਉਹ ਖਿੰਡ ਗਏ, ਉਹ ਅਲੱਗ-ਅਲੱਗ ਜਗ੍ਹਾ ਦੇ ਉੱਤੇ ਚਲੇ ਗਏ, ਸਿਰਫ ਚੇਲਿਆਂ ਨੂੰ ਛੱਡ ਕੇ. ਬਟ ਵੈਨ ਦੇ ਵੈਂਟ ਆਊਟ, ਅਤੇ ਜਦੋਂ ਉਹ ਉੱਥੋਂ ਗਏ, ਵਾਟ ਡਿਡ ਦੇ ਡੂ? ਉਹਨਾਂ ਨੇ ਕੀ ਕੀਤਾ? All these people, what did they do? ਉਹਨਾਂ ਸਾਰੇ ਲੋਕਾਂ ਨੇ ਕੀ ਕੀਤਾ? All these people went about and preached the gospel. ਉਹ ਸਾਰੇ ਬਾਹਰ ਜਾ ਕੇ ਉਹਨਾਂ ਨੇ ਪ੍ਰਚਾਰ ਕਰਨਾ ਸ਼ੁਰੂ ਕੀਤਾ. Please read verse 4 and 5. 4 ਤੇ 5 ਆਇਤ ਨੂੰ ਪੜ੍ਹੀਏ. The book of Acts chapter 8 verse 4 and 5. ਚੇਲਿਆਂ ਦੇ ਕਰਤੱਵ 8 ਦੀ 4 ਤੇ 5 ਦੇਖੀਏ. Preach the word wherever they went. ਉਹ ਜਿੱਥੇ ਵੀ ਗਏ ਉਹਨਾਂ ਨੇ ਖੁਸ਼ਖਬਰੀ ਸੁਣਾਈ. Yeah, so what is happening now? What Jesus said in Acts chapter 1 and verse 8 is now being fulfilled after persecution. ਪਹਿਲੇ ਦੀ 8 ਦੇ ਵਿੱਚ ਜੋ ਪ੍ਰਭੂ ਯਿਸੂ ਮਸੀਹ ਨੇ ਕਿਹਾ ਸੀਗਾ ਉਹ 8ਵੇਂ ਚੈਪਟਰ ਦੇ ਵਿੱਚ ਉਹ ਚੀਜ਼ ਪੂਰੀ ਹੋ ਰਹੀ ਹੈ. They were now forced out
to be in Samaria where Philip began to preach the gospel. ਹੁਣ ਉਹਨਾਂ ਨੂੰ ਜ਼ਬਰਦਸਤੀ ਸਮਰੀਆ ਦੇ ਵਿੱਚ ਜਾ ਕੇ ਰਹਿਣਾ ਪਿਆ ਜਿੱਥੇ ਫਿਲਿਪਸ ਨੇ ਜਾ ਕੇ ਪ੍ਰਚਾਰ ਕੀਤਾ. And along with Philip there were all other believers. ਅਤੇ ਫਿਲਿਪਸ ਦੇ ਨਾਲ ਹੋਰ ਸਾਰੇ ਜਿਹੜੇ ਵਿਸ਼ਵਾਸੀ ਸੀਗੇ ਉਹ wherever they went. ਅਤੇ ਉਹ ਜਿੱਥੇ ਵੀ ਗਏ they began to preach the gospel. ਉਹਨਾਂ ਨੇ ਪ੍ਰਚਾਰ ਕਰਨਾ ਸ਼ੁਰੂ ਕੀਤਾ. They were doing evangelism. ਉਹਨਾਂ ਨੇ ਪ੍ਰਚਾਰ ਕਰਨਾ ਸ਼ੁਰੂ ਕੀਤਾ. They were seeking the and saving the lost. ਉਹ ਜਿਹੜੇ ਗਵਾਚੇ ਸੀਗੇ ਉਹਨਾਂ ਨੂੰ ਲੱਭਣ ਤੇ ਬਚਾਉਣ ਲੱਗੇ. Michael Green is a great author who writes about this. ਇੱਕ ਬਹੁਤ ਮਸ਼ਹੂਰ ਲੇਖਕ ਜੋ ਹੋਇਆ ਮਾਈਕਲ ਗ੍ਰੀਨ. And I like what he says. ਮੈਨੂੰ ਪਸੰਦ ਹੈ ਉਸ ਦੀ ਇੱਕ ਲਿਖਤ. He said they went about gossiping the gospel. ਉੱਥੇ ਲਿਖਿਆ ਹੈ ਕਿ ਉਹ ਜਿਹੜਾ ਪਰਮੇਸ਼ਵਰ ਦਾ ਵਚਨ ਸੀ ਉਸ ਦੇ ਬਾਰੇ ਗੱਲਾਂ ਕਰਨ ਲੱਗੇ. All these disciples they were scattered through persecution. ਉਹ ਜਦੋਂ ਉਹਨਾਂ ਉੱਤੇ ਜ਼ੁਲਮ ਹੋਇਆ ਤਾਂ ਉਹ ਸਾਰੇ ਖਿਲਰ ਗਏ. Wherever they went ਜਿੱਥੇ ਵੀ ਗਏ they were gossiping the gospel. ਤੋਂ ਉਹ ਇੱਕ ਜਿਸ ਤਰ੍ਹਾਂ ਚੁਗਲੀ ਕਰੀ ਜਾਂਦੀ ਹੈ ਉਹ ਕਲਾਮ ਦੀਆਂ ਇਹਨਾਂ ਗੱਲਾਂ ਇੱਕ ਦੂਜੇ ਨੂੰ ਦੱਸਣ ਲੱਗੇ. ਸੋ ਇਫ ਯੂ ਵਾਂਟ ਟੂ ਗੋਸਿਪ ਐਂਡ ਆਈ ਨੋ ਯੂ ਗੋਸਿਪ ਆਈ ਗੋਸਿਪ ਮੈਨੂੰ ਪਤਾ ਕਿ ਤੁਸੀਂ ਵੀ ਚੁਗਲੀਆਂ ਕਰਦੇ ਹੋ ਮੈਂ ਵੀ ਚੁਗਲੀਆਂ ਕਰਦਾ ਹਾਂ. ਲੈਟਸ ਗੋਸਿਪ ਦ ਗੋਸਪਲ. ਅਸੀਂ ਪਰਮੇਸ਼ਵਰ ਦੇ ਕਲਾਮ ਦੀ ਚੁਗਲੀ ਕਰੀਏ. ਹਾਲੇਲੂਇਆ ਹਾਲੇਲੂਇਆ ਬਿਕਾਜ਼ ਦੈਟਸ ਵਾਟ ਦ ਹੋਲੀ ਸਪਿਰਿਟ ਵਾਂਟਸ ਫਰਮ ਅਸ. ਇਹੀ ਪਰਮੇਸ਼ਵਰ ਦਾ ਜੋ ਪਵਿੱਤਰ ਆਤਮਾ ਸਾਡੇ ਤੋਂ ਚਾਹੁੰਦਾ ਹੈ. ਨਾਓ ਐਜ਼ ਦੇ ਵੈਂਟ ਦੇਅਰ ਵਰ ਚਰਚਸ ਸਟੈਬਲਿਸ਼ਡ ਇਨ ਥੀਸ ਪਲੇਸਸ. ਅਤੇ ਜਦੋਂ ਜਿਹੜੀ ਜਿਹੜੀ ਜਗ੍ਹਾ ਦੇ ਉੱਤੇ ਗਏ ਉੱਥੇ ਗਿਰਜੇ ਬਣਦੇ ਗਏ. ਯੂ ਨੋ ਹੂ ਪਲਾਂਟਡ ਥੀਸ ਚਰਚਸ? ਤੁਸੀਂ ਜਾਣਦੇ ਹੋ ਇਹਨਾਂ ਚਰਚਾਂ ਨੂੰ ਕਿਹਨੇ? ਫੋਰ ਐਗਜ਼ਾਮਪਲ ਦੇਅਰ ਵਾਸ ਅ ਚਰਚ ਸਟੈਬਲਿਸ਼ਡ ਇਨ ਐਂਟੀਓਕ. ਜੇ ਉੱਥੇ ਅੰਤਾਕੀਆ ਦੇ ਵਿੱਚ ਇੱਕ ਗਿਰਜਾ ਬਣਿਆ. ਦ ਚਰਚ ਇਨ ਐਂਟੀਓਕ ਵਾਸ ਨਾਟ ਸਟੈਬਲਿਸ਼ਡ ਬਾਈ ਦੀ ਅਪੋਸਟਲਸ. ਅੰਤਾਕੀਆ ਦੇ ਵਿੱਚ ਜਿਹੜਾ ਗਿਰਜਾ ਬਣਿਆ ਸੀ ਪਾਲੂਸ ਨੇ ਨਹੀਂ ਸ਼ੁਰੂ ਕੀਤਾ. ਐਂਡ ਐਜ਼ ਆਈ ਰੀਡ ਅਬਾਊਟ ਇਟ ਅਤੇ ਜਦੋਂ ਮੈਂ ਉਸ ਬਾਰੇ ਪੜ੍ਹਿਆ ਆਈ ਵਾਸ ਸਰਪ੍ਰਾਈਜ਼ਡ ਨਨ ਆਫ ਦੀ ਅਪੋਸਟਲਸ ਪਲਾਂਟਡ ਅ ਚਰਚ ਇਨ ਐਂਟੀਓਕ. ਤਾਂ ਮੈਨੂੰ ਬੜੀ ਹੈਰਾਨੀ ਹੋ ਕਿ ਅੰਤਾਕੀਆ ਦੇ ਵਿੱਚ ਕਿਸੇ ਵੀ ਰਸੂਲ ਨੇ ਚਰਚ ਨਹੀਂ ਸ਼ੁਰੂ ਕੀਤੀ. ਸੋ ਹੂ ਪਲਾਂਟਡ ਦ ਚਰਚ ਇਨ ਐਂਟੀਓਕ? ਤਾਂ ਅੰਤਾਕੀਆ ਦੇ ਵਿੱਚ ਕਿਹਨੇ ਗਿਰਜਾ ਸ਼ੁਰੂ ਕੀਤਾ? ਹੂ ਪਲਾਂਟਡ ਦ ਚਰਚ ਇਨ ਸਮਰੀਆ? ਸਾਮਰੀਆ ਦੇ ਵਿੱਚ ਕਿਸ ਨੇ ਗਿਰਜਾ ਸ਼ੁਰੂ ਕੀਤਾ? Who planted the church in other parts of this world? ਤੇ ਇਸ ਦੁਨੀਆ ਦੇ ਬਾਕੀ ਦੇ ਹਿੱਸਿਆਂ ਵਿੱਚ ਗਿਰਜੇ ਕਿਹਨਾਂ ਨੇ ਸ਼ੁਰੂ ਕੀਤਾ? Not the 12 original disciples of Jesus. ਜਿਹੜੇ 12 ਚੇਲੇ ਸੀ ਉਹਨਾਂ ਵਿੱਚੋਂ ਕਿਸੇ ਨੇ ਨਹੀਂ ਕੀਤਾ. Because in the book of Acts, ਜਿਹੜਾ ਚੇਲਿਆਂ ਦੇ ਕਰਤੱਵ ਕਿਤਾਬ ਦੇ chapter 1 chapter 8 and verse 1 says, 8 ਦੀ ਇੱਕ ਆਇਤ ਵਿੱਚ ਲਿਖਿਆ ਹੈ. You just read about it. ਤੁਸੀਂ ਹੁਣੇ ਉਸ ਨੂੰ ਪੜ੍ਹਿਆ. They all were scattered except the apostles. ਉਹ ਸਿਰਫ ਚੇਲਿਆਂ ਨੂੰ ਛੱਡ ਕੇ. Yeah, all the 12 apostles remained in Jerusalem. ਸੋ ਜਿਹੜੇ 12 ਚੇਲੇ ਸੀਗੇ ਉਹ ਉੱਥੇ ਯਰੂਸ਼ਲਮ ਦੇ ਵਿੱਚ ਰਹੇ. And all the other believers were scattered. ਤੇ ਜਿਹੜੇ ਬਾਕੀ ਵਿਸ਼ਵਾਸੀ ਸੀਗੇ ਉਹ ਸਾਰੇ ਦੌੜ ਗਏ. And these people went out. ਅਤੇ ਇਹ ਸਾਰੇ ਲੋਕ ਬਾਹਰ ਗਏ. Doing evangelism. ਉਹਨਾਂ ਨੇ ਪ੍ਰਚਾਰ ਕੀਤਾ. Doing missions. ਉਹਨਾਂ ਨੇ ਮਿਸ਼ਨ ਦਾ ਕੰਮ ਕੀਤਾ. Sharing the good news. ਦੂਜਿਆਂ ਨਾਲ ਖੁਸ਼ਖਬਰੀ ਸਾਂਝੀ ਕੀਤੀ. Even planting churches. ਅਤੇ ਚਰਚ ਵੀ ਲਗਾਏ. Now there was a beautiful church that was planted in Jerusalem in Antioch. ਅੰਤਾਕੀਆ ਦੇ ਵਿੱਚ ਇੱਕ ਬਹੁਤ ਖੂਬਸੂਰਤ ਚਰਚ ਬਣਿਆ. ਐਂਡ ਵੈਨ ਦੇ ਸੌ ਆਲ ਕਾਈਂਡਸ ਆਫ ਬਿਗ ਥਿੰਗਸ ਗੋਇੰਗ ਔਨ ਇਨ ਦ ਚਰਚ ਇਨ ਐਂਟੀਓਕ. ਜਦੋਂ ਉਹਨਾਂ ਨੇ ਦੇਖਿਆ ਕਿ ਅੰਤਾਕੀਆ ਦੇ ਚਰਚ ਵਿੱਚ ਬਹੁਤ ਬੜੀਆਂ ਗੱਲਾਂ ਹੋ ਰਹੀਆਂ ਨੇ. ਦ ਚਰਚ ਲੀਡਰਸ ਇਨ ਜੇਰੂਸਲਮ, ਜਿਹੜੇ ਯਰੂਸ਼ਲਮ ਦੇ ਵਿੱਚ ਚਰਚ ਦੇ ਲੀਡਰ ਸੀਗੇ, ਸੈਂਟ ਬਾਰਨਾਬਾਸ, ਵਾਸ ਨਾਟ ਐਨ ਅਪੋਸਟਲ, ਹੀ ਵਾਸ ਐਨ ਐਲਡਰ. ਉਹਨਾਂ ਨੇ ਬਰਨਬਾਸ ਨੂੰ ਉੱਥੇ ਘੱਲਿਆ ਜਿਹੜਾ ਕਿ ਇੱਕ ਚੇਲਾ ਨਹੀਂ ਸੀ. And he was sent to inquire what was happening in Antioch. ਉਹਨੂੰ ਭੇਜਿਆ ਗਿਆ ਕਿ ਪਤਾ ਕਰ ਜਾ ਕੇ ਪਤਾ ਕਰੇ ਕਿ ਅੰਤਾਕੀਆ ਵਿੱਚ ਕੀ ਹੋ ਰਿਹਾ ਹੈ. And so when he comes there, ਅਤੇ ਜਦੋਂ ਉੱਥੇ ਆਉਂਦਾ ਹੈ, and he finds the church there in Antioch, ਉਸਨੇ ਦੇਖਿਆ ਕਿ ਅੰਤਾਕੀਆ 'ਚ ਜਿਹੜਾ ਚਰਚ ਹੈ, he was overjoyed, he was so delighted in the Lord what he saw in Antioch. ਉਸਨੂੰ ਦੇਖ ਕੇ ਪਰਮੇਸ਼ਵਰ ਦੇ ਵਿੱਚ ਬਹੁਤ ਆਨੰਦਿਤ ਹੋਇਆ. By this time, ਉਸ ਸਮੇਂ ਤੱਕ, see how God works in his plans. ਤੁਸੀਂ ਦੇਖੋ ਕਿ ਪਰਮੇਸ਼ਵਰ ਆਪਣੇ ਪਲਾਨ ਦੇ ਵਿੱਚ ਕਿਸ ਤਰ੍ਹਾਂ ਕੰਮ ਕਰਦਾ ਹੈ. He had God has already raised Saul up as one of his great apostles. ਪਰਮੇਸ਼ਵਰ ਨੇ ਉੱਥੇ ਆਲਰੇਡੀ ਪਾਲੂਸ ਨੂੰ ਜੋ ਹੈ ਸਾਊਲ ਨੂੰ ਖੜਾ ਕਰ ਦਿੱਤਾ ਹੈ ਇੱਕ ਚੇਲਾ ਬਣਾ ਕੇ. He Barnabas brings brother Saul and introduces him to the church in Antioch. ਤੇ ਜਿਹੜਾ ਬਰਨਬਾਸ ਹੈ ਉਹ ਸਾਊਲ ਨੂੰ ਲੈ ਕੇ ਆਉਂਦਾ ਹੈ ਅਤੇ ਉਸ ਨੂੰ ਅੰਤਾਕੀਆ ਦੇ ਚਰਚ ਦੇ ਵਿੱਚ ਦੱਸਦਾ ਹੈ. Barnabas also was from Jerusalem. ਜੋ ਬਰਨਬਾਸ ਸੀ ਉਹ ਵੀ ਯਰੂਸ਼ਲਮ ਤੋਂ ਸੀ. Saul was not from Antioch. ਜਿਹੜਾ ਸ਼ਾਊਲ ਸੀ ਉਹ ਅੰਤਾਕੀਆ ਤੋਂ ਨਹੀਂ ਸੀ. But he lived for some time in Jerusalem. ਪਰ ਉਹ ਕੁਝ ਸਮੇਂ ਤੱਕ ਯਰੂਸ਼ਲਮ ਚ ਰਿਹਾ ਸੀ. Now what they saw happening in Antioch. ਪਰ ਜਦੋਂ ਉਹਨਾਂ ਨੇ ਦੇਖਿਆ ਕਿ ਅੰਤਾਕੀਆ ਵਿੱਚ ਕੀ ਹੋ ਰਿਹਾ ਹੈ. They stayed back in Antioch. ਉਹ ਅੰਤਾਕੀਆ ਦੇ ਵਿੱਚ ਹੀ ਰੁਕੇ ਰਹੇ. This is Jerusalem. ਇਹ ਯਰੂਸ਼ਲਮ ਹੈ. This is the Mediterranean Sea. This is Israel. ਇਸਰਾਇਲ ਹੈ. And if you go to the north, there is Samaria here. ਜਦੋਂ ਤੁਸੀਂ ਨਾਰਥ ਨੂੰ ਜਾਂਦੇ ਹੋ ਕਿ ਇੱਥੇ ਸਮਰੀਆ ਹੈ. And on the extreme north you will find there Antioch. ਅੱਗੇ ਹੋਰ ਨਾਰਥ ਵਿੱਚ ਜਾ ਕੇ ਤੁਸੀਂ ਅੰਤਾਕੀਆ ਦੇਖਦੇ ਹੋ. Now this was very strategically placed city.
ਇੱਕ ਬਹੁਤ ਤਰਤੀਬ ਨਾਲ ਬਣਾਇਆ ਸ਼ਹਿਰ ਸੀ। ਸੋ ਗੋਡ ਹੈਲਪ ਦ ਪੀਪਲ ਟੂ ਪਲਾਂਟ ਅ ਚਰਚ ਥੇਰ। ਤਾਂ ਪਰਮੇਸ਼ਵਰ ਨੇ ਲੋਕਾਂ ਦੀ ਮਦਦ ਕੀਤੀ ਕਿ ਉੱਥੇ ਚਰਚ ਬਣਦਾ। ਦੈਨ ਹੀ ਸੈਂਟ ਗ੍ਰੇਟ ਮੈਨ ਆਫ ਗੋਡ ਲਾਈਕ ਸੌਲ ਐਂਡ ਬਾਰਨਬਾਸ ਟੂ ਦ ਚਰਚ ਇਨ ਐਂਟੀਓਕ। ਤਾਂ ਉੱਥੇ ਉਸਨੇ ਪਰਮੇਸ਼ਵਰ ਨੇ ਆਪਣੇ ਦਾਸ ਭੇਜੇ ਪੌਲ ਵਰਗੇ ਕਿ ਜਿਹੜੇ ਜਾ ਕੇ ਉਸ ਚਰਚ ਨੂੰ ਲਗਾਓ। ਇਫ ਯੂ ਰੀਡ ਇਨ ਐਕਟਸ ਚੈਪਟਰ 11 ਵਰਸਸ 19 ਆਨਵਰਡਸ। ਪਹਿਲਿਆਂ ਦੀ ਕਿਤਾਬ 11 ਦੀ 19 ਵਿੱਚ ਅਸੀਂ ਦੇਖਾਂਗੇ। ਐਨੀਬਾਡੀ ਪਲੀਜ਼। ਜੇ ਕੋਈ ਪੜ੍ਹ ਦਵੇ। ਬਿਲੀਵਰਸ, ਰਿਮੈਂਬਰ ਨਾਟ ਦੀ ਅਪੋਸਲਸ, ਦ ਬਿਲੀਵਰਸ। ਉਹ ਵਿਸ਼ਵਾਸੀ ਲਿਖਿਆ ਗਿਆ ਹੈ ਉੱਥੇ। ਲਾਰਜ ਨੰਬਰਸ ਆਫ ਪੀਪਲ ਜੁਆਇਨਡ ਦ ਚਰਚ ਇਨ ਐਂਟੀਓਕ। ਬਹੁਤ ਬੜੀ ਗਿਣਤੀ ਵਿੱਚ ਲੋਕਾਂ ਨੇ ਉਸ ਚਰਚ ਨੂੰ ਜੁਆਇਨ ਕਰ ਲਿਆ। ਐਂਡ ਨਾਓ ਵੈਨ ਦੇ ਹੈਡ ਅ ਲਾਰਜ ਨੰਬਰ ਆਫ ਪੀਪਲ, ਗੋਡ ਸੈਂਟ ਬਾਰਨਬਾਸ ਐਂਡ ਅਦਰਸ ਐਂਡ ਸੌਲ ਪਾਰਟਿਕੂਲਰਲੀ ਥੇਅਰ। ਜਦੋਂ ਉਹਨਾਂ ਦੀ ਗਿਣਤੀ ਬਹੁਤ ਵੱਧ ਗਈ ਤਾਂ ਪਰਮੇਸ਼ਵਰ ਨੇ ਉੱਥੇ ਬਾਰਨਬਾਸ ਅਤੇ ਸੌਲ ਨੂੰ ਭੇਜਿਆ। ਦੇ ਸਟੇਡ ਥੇਅਰ ਫॉर ਅ ਨੰਬਰ ਆਫ ਇਅਰਸ। ਉੱਥੇ ਕਈ ਸਾਲ ਤੱਕ ਰਹੇ। ਦੇ ਸਟਰੈਂਥਨਡ ਦ ਚਰਚ, ਦੇ ਟਾਟ ਦ ਚਰਚ। ਉਹਨਾਂ ਨੇ ਚਰਚ ਨੂੰ ਬਹੁਤ ਗੱਲਾਂ ਸਿਖਾਈਆਂ। ਬਟ ਯੂ نو ਵਾਟ ਦ ਸਪਿਰਿਟ ਆਫ ਗੋਡ ਡਿਡ। ਪਰ ਪਰਮੇਸ਼ਵਰ ਦੀ ਆਤਮਾ ਨੇ ਕੀ ਕੀਤਾ? ਦ ਹੋਲੀ ਸਪਿਰਿਟ ਕਮਾਂਡਸ ਦ ਚਰਚ ਫॉर ਮਿਸ਼ਨਸ। ਤਾਂ ਪਰਮੇਸ਼ਵਰ ਦੀ ਆਤਮਾ ਨੇ ਜਿਹੜਾ ਚਰਚ ਸੀ ਉਸ ਦੀ ਅਗਵਾਈ ਕੀਤੀ ਮਿਸ਼ਨ ਦੇ ਵਿੱਚ। ਇਟ ਡਸ ਨਾਟ ਐਡਵਾਈਸ। ਉਸਨੇ ਇੱਕ ਸਲਾਹ ਨਹੀਂ ਦਿੱਤੀ। ਇਟ ਡਸ ਨਾਟ ਗਿਵ ਅ ਸਜੈਸ਼ਨ, ਓਕੇ ਆਈ ਬ੍ਰਿੰਗ ਟੂ ਯੂਰ ਬੋਰਡ ਐਂਡ ਯੂਰ ਅਟੈਂਸ਼ਨ ਕਾਈਂਡਲੀ ਕੰਸੀਡਰ ਦੀਸ ਸਜੈਸ਼ਨਸ ਦੈਟ ਆਮ ਗਿਵਿੰਗ ਯੂ ਟੂਵਰਡਸ ਮਿਸ਼ਨਸ। ਉਸਨੇ ਇਸ ਤਰ੍ਹਾਂ ਨਹੀਂ ਕਿਹਾ ਕਿ ਮੈਂ ਇੱਕ ਸਲਾਹ ਦਿੰਨਾ ਹੈ ਤੁਹਾਨੂੰ ਕਿ ਜੇ ਤੁਸੀਂ ਮੰਨਣਾ ਹੈ ਇਸ ਨੂੰ। What happened in the Antioch church? Antakya de vich ki hoya? Chapter 13. 13 dekhi assi 13 adhyay ch. Verses 1 to 4. And so these are the great leaders that the church of Antioch was blessed. Eh Antakya de church de bahut mahaan leader sige. While they were worshiping. Ate jadon oh worship kar rahe sige. Verse 2 please. The Holy Spirit said. Pavitra Atma ne keha. That's it. Thank you. Ja ki eh prabhu di upasna karde ate ਵਰਤ ਰੱਖਦੇ ਸਨ ਤਾਂ ਪਵਿੱਤਰ ਆਤਮਾ ਨੇ ਕਿਹਾ ਕਿ ਮੇਰੇ ਲਈ ਬਰਨਵਾਸ ਅਤੇ ਸੌਲੋਸ ਨੂੰ ਉਸ ਕੰਮ ਦੇ ਲਈ ਉਕਰਾ ਕਰੋ ਜਿਸ ਦੇ ਲਈ ਉਹਨਾਂ ਨੂੰ ਬੁਲਾਇਆ ਹੈ। See, the Holy Spirit is the spirit of missions. The Holy Spirit therefore commands the church for missions. ਸੋ ਜੋ ਪਵਿੱਤਰ ਆਤਮਾ ਹੈ ਉਹ ਚਰਚ ਦੀ ਅਗਵਾਈ ਕਰਦੀ ਹੈ ਇੱਥੇ। As they were growing, ਅਤੇ ਜਦੋਂ ਉਹ ਵੱਧ ਰਹੇ ਸੀਗੇ, they had great teaching going on. ਉਹਨਾਂ ਦੇ ਵਿੱਚ ਬਹੁਤ ਚੰਗੀ ਸਿੱਖਿਆ ਦਿੱਤੀ ਜਾ ਰਹੀ ਸੀ। There were prophets and teachers in the church. ਉੱਥੇ ਬਹੁਤ ਨਬੀ ਸੀਗੇ ਤੇ ਸਿੱਖਿਅਕ ਸੀਗੇ। And suddenly the Holy Spirit comes and breaks the routine. ਅਤੇ ਅਚਾਨਕ ਪਵਿੱਤਰ ਆਤਮਾ ਆ ਕੇ ਉਹਨਾਂ ਦਾ ਰੋਜ਼ ਦਾ ਕੰਮ ਜੋ ਹੈ ਭੰਗ ਕਰ ਦਿੰਦੀ ਹੈ। And as I said, he did not give them suggestions. ਜਿਸ ਤਰ੍ਹਾਂ ਕਿਹਾ ਗਿਆ ਕਿ ਉਹਨੇ ਇੱਕ ਸਲਾਹ ਨਹੀਂ ਦਿੱਤੀ। He commanded, set apart for me. ਉਸਨੇ ਹੁਕਮ ਦਿੱਤਾ ਕਿ ਤੂੰ ਅਲੱਗ ਹੋ ਜਾ। And set apart for me Barnabas and Saul specifically. ate keha ki Barnabas te Saul tu usi dono alag ho jao. And told them for the work for which I have called them. ate keha ki oh kam karo jehde de layi tusi bulaye gaye ho. And when you sit in fasting, when you sit in prayers, jadon tusi vart rakhde ho ya prarthna karde ho, the Holy Spirit will work. ਤਾਂ ਪਵਿੱਤਰ ਆਤਮਾ ਕੰਮ ਕਰੇਗਾ। The Holy Spirit will talk to you and you me. ਪਵਿੱਤਰ ਆਤਮਾ ਤੁਹਾਡੇ ਨਾਲ ਤੇ ਸਾਡੇ ਨਾਲ ਗੱਲ ਕਰੇਗਾ। It is not that you will hear a loud voice of the Holy Spirit. ਇਸ ਤਰ੍ਹਾਂ ਨਹੀਂ ਕਿ ਤੁਹਾਨੂੰ ਪਵਿੱਤਰ ਆਤਮਾ ਦੀ ਬਹੁਤ ਬੜੀ ਆਵਾਜ਼ ਸੁਣੇਗੀ। But as we grow in the word of God, hallelujah. ਪਰ ਜਦੋਂ ਅਸੀਂ ਪਰਮੇਸ਼ਵਰ ਦੇ ਵਚਨ ਚ ਵਧਦੇ ਹਾਂ, as we come closer to God in prayers, ਜਦੋਂ ਅਸੀਂ ਪ੍ਰਾਰਥਨਾ ਦੇ ਵਿੱਚ ਪ੍ਰਭੂ ਦੇ ਕੋਲ ਆਉਂਦੇ ਹਾਂ, as we come closer to in fasting, ਜਦੋਂ ਅਸੀਂ ਵਰਤ ਰੱਖ ਕੇ ਪਰਮੇਸ਼ਵਰ ਦੇ ਨੇੜੇ ਆਉਂਦੇ ਹਾਂ, we will hear the voice of the Holy Spirit. ਅਸੀਂ ਪਵਿੱਤਰ ਆਤਮਾ ਦੀ ਆਵਾਜ਼ ਸੁਣਾਂਗੇ। I believe there were some believers, some prophets, some elders in the church. ਮੇਰਾ ਵਿਸ਼ਵਾਸ ਹੈ ਕਿ ਉੱਥੇ ਬਹੁਤ ਸਿੱਖਿਅਕ ਅਤੇ ਨਬੀ ਸੀਗੇ। One day as they were fasting and praying, ਤੇ ਜਦੋਂ ਉਹ ਪ੍ਰਾਰਥਨਾ ਤੇ ਵਰਤ ਰੱਖ ਰਹੇ ਸੀਗੇ, and somebody said, I feel the Holy Spirit talking to me that we need to set apart Barnabas and Paul for the work of God that God has called them to be. ਤੇ ਉੱਥੇ ਕਿਸੇ ਨੇ ਕਿਹਾ ਹੋਵੇ ਕਿ ਸਾਨੂੰ ਬਰਨਬਾਸ ਅਤੇ ਸੌਲ ਨੂੰ ਅਲੱਗ ਕਰਨਾ ਹੈ ਉਸ ਕੰਮ ਲਈ ਜੋ ਪਰਮੇਸ਼ਵਰ ਨੇ ਉਹਨਾਂ ਤੋਂ ਕਰਵਾਉਣਾ ਹੈ। And I also believe they had a lot of meetings about that. ਅਤੇ ਮੇਰਾ ਵਿਸ਼ਵਾਸ ਹੈ ਕਿ ਉੱਥੇ ਹੋ ਸਕਦਾ ਬਹੁਤ ਮੀਟਿੰਗਸ ਹੋਈਆਂ ਹੋਣ। But most of the elders said, okay, yes, I feel the Holy Spirit also talking to me about the same. ਅਤੇ ਹੋ ਸਕਦਾ ਹੋਰ ਐਲਡਰਸ ਨੇ ਕਿਹਾ ਹੋਵੇ ਕਿ ਹਾਂ ਮੈਂ ਵੀ ਉਸ ਹੋਲੀ ਸਪਿਰਿਟ ਨੂੰ ਸੁਣਿਆ ਹੈ। They had a unity about it. ਉਹਨਾਂ ਦੇ ਵਿੱਚ ਹੋ ਸਕਦਾ ਇਸ ਗੱਲ ਦੀ ਇਕਤਾ ਹੋਵੇ। Now remember, these are elders. ਯਾਦ ਰੱਖੋ ਕਿ ਇਹ ਚਰਚ ਦੇ ਐਲਡਰ ਹਨ। Barnabas was a great encourager and a teacher. ਜਿਹੜਾ ਬਰਨਬਾਸ ਸੀ ਉਹ ਇੱਕ ਬਹੁਤ ਚੰਗਾ ਸਿੱਖਿਅਕ ਸੀਗਾ। Saul was a great learned man of God. ਜਿਹੜਾ ਸ਼ਾਉਲ ਸੀ ਉਹ ਪਰਮੇਸ਼ਵਰ ਦੁਆਰਾ ਸਿਖਾਇਆ ਗਿਆ ਇੱਕ ਮਹਾਨ ਆਦਮੀ ਸੀ। Saul was called specifically for the missions by God.
ਜੋ ਸ਼ਾਉਲ ਸੀ ਉਸ ਨੂੰ ਪਰਮੇਸ਼ਵਰ ਨੇ ਖਾਸ ਕਰਕੇ ਆਪਣੇ ਕੰਮ ਲਈ ਬੁਲਾਇਆ ਸੀ ਫॉर 1 or 2 years he was teaching and leading the church in Antioch ਇੱਕ ਦੋ ਸਾਲ ਲਈ ਉਹ ਅੰਤਾਕਿਆ ਦੇ ਚਰਚ ਦੀ ਅਗਵਾਈ ਕਰਦਾ ਸੀ some people must have told well we are going to lose these great two leaders ਤਾਂ ਕੁਝ ਲੋਕਾਂ ਨੇ ਕਿਹਾ ਹੋਵੇਗਾ ਕਿ ਅਸੀਂ ਹੋ ਸਕਦਾ ਹੈ ਕਿ ਇਹਨਾਂ ਦੋ ਲੀਡਰਾਂ ਨੂੰ ਗਵਾ ਲਈਏ I will not vote for that ਮੈਂ ਇਸ ਲਈ ਵੋਟ ਨਹੀਂ ਦਵਾਂਗਾ I want them to be in our church ਮੈਂ ਚਾਹੁੰਦਾ ਹਾਂ ਕਿ ਉਹ ਸਾਡੇ ਹੀ ਚਰਚ ਵਿੱਚ ਰਹਿਣ We have to maintain the church and services. ਸਾਨੂੰ ਆਪਣਾ ਚਰਚ ਨੂੰ ਚਲਾਉਂਦੇ ਰੱਖਣਾ ਹੈ. No, my dear friends, there was such a unity. ਮੇਰੇ ਦੋਸਤੋ ਉੱਥੇ ਇੰਨੀ ਏਕਤਾ ਸੀ. Unanimously they agreed together that yes, we need to send Paul and Barnabas out for missions. ਤਾਂ ਉਹ ਸਾਰੇ ਇੱਕ ਗੱਲ ਉੱਤੇ ਐਗਰੀ ਹੋ ਗਏ ਕਿ ਅਸੀਂ ਸਾਲੂਸ ਤੇ ਬਰਨਬਾਸ ਨੂੰ ਅਸੀਂ ਇੱਥੋਂ ਭੇਜਣਾ ਹੈ. Because the Holy Spirit is commanding us. ਕਿਉਂਕਿ ਪਵਿੱਤਰ ਆਤਮਾ ਨੇ ਅਗਵਾਈ ਕੀਤੀ ਸੀ. John Piper ਕਹਿੰਦੇ ਹਨ there are only 3 possibilities in your life in my life ਹੋ ਸਕਦਾ ਹੈ ਸਾਡੀ ਜ਼ਿੰਦਗੀ ਵਿੱਚ ਤਿੰਨ ਹੀ ਸਾਨੂੰ ਮੌਕੇ ਮਿਲਣ either you can be a goer that goes out and preaches the gospel ਹੋ ਸਕਦਾ ਹੈ ਕਿ ਤੁਸੀਂ ਬਾਹਰ ਜਾਣ ਵਾਲੇ ਹੋ ਜਿਹੜੇ ਜਾ ਕੇ ਪ੍ਰਚਾਰ ਕਰਦੇ ਹੋ and if you cannot do that ਜੇ ਤੁਸੀਂ ਉਹ ਨਹੀਂ ਕਰ ਸਕਦੇ probably your circumstances don't allow that ਹੋ ਸਕਦਾ ਹੈ ਕਿ ਤੁਹਾਡਾ ਇਸ ਤਰ੍ਹਾਂ ਦਾ ਮਾਹੌਲ ਨਾ ਹੋਵੇ ਕਿ ਤੁਸੀਂ ਕਰ ਸਕਦੇ ਹੋ so the second option you have and I have ਦੂਸਰੀ ਜੋ ਆਪਸ਼ਨ ਸਾਨੂੰ ਮਿਲਦੀ ਹੈ that I must be a sender ਤਾਂ ਮੈਂ ਦੂਜਿਆਂ ਨੂੰ ਭੇਜਣ ਵਾਲਾ ਹੋ if I myself cannot go and do that ਜੇ ਮੈਂ ਆਪ ਨਹੀਂ ਜਾ ਸਕਦਾ I must find somebody else whom I can stand behind his back and I say brother you do it and I'm there for you ਤਾਂ ਮੈਨੂੰ ਸਾਨੂੰ ਕਿਸੇ ਹੋਰ ਨੂੰ ਭੇਜਣਾ ਚਾਹੀਦਾ ਹੈ ਕਿ ਉਸ ਨੂੰ ਹੱਲਾਸ਼ੇਰੀ ਦੇਣੀ ਚਾਹੀਦੀ ਹੈ ਕਿ ਮੈਂ ਤੇਰੇ ਲਈ ਖੜਾ ਹੋਵਾਂਗਾ I must be praying for him or her ਸਾਨੂੰ ਉਸ ਵਿਅਕਤੀ ਲਈ ਪ੍ਰਾਰਥਨਾ ਕਰਨੀ ਚਾਹੀਦੀ ਹੈ I must be providing their needs ਸਾਨੂੰ ਉਹਦੀਆਂ ਜ਼ਰੂਰਤਾਂ ਵੀ ਪੂਰੀਆਂ ਕਰਨੀਆਂ ਚਾਹੀਦੀਆਂ I must be either a goer ਹੋ ਸਕਦਾ ਹੈ ਕਿ ਮੈਂ ਜਾਂ ਤਾਂ ਜਾਣ ਵਾਲਾ ਹੋਵਾਂ or I must be a sender ਜਾਂ ਮੈਂ ਭੇਜਣ ਵਾਲਾ ਹੋਵਾਂ there is a third possibility ਤੇ ਉੱਥੇ ਇੱਕ ਹੋਰ ਥਰਡ ਪੋਸਿਬਿਲਿਟੀ ਹੈ if you can't be a goer or a sender ਜੇ ਤੁਸੀਂ ਖੁਦ ਜਾਣ ਵਾਲੇ ਨਹੀਂ ਜਾਂ ਕਿਸੇ ਨੂੰ ਭੇਜਣ ਵਾਲੇ ਨਹੀਂ ਹੋ you must be disobedient to the holy spirit ਤਾਂ ਤੁਸੀਂ ਇਸ ਆਤਮਾ ਦੇ ਜਿਹੜੇ ਤਾਬੇਦਾਰ ਨਹੀਂ ਰਹੇ there is no other third option ਉੱਥੇ ਤੀਜੀ ਕੋਈ ਆਪਸ਼ਨ ਹੀ ਹੈ ਨਹੀਂ it is up to you and to me ਇਹ ਤੁਹਾਡੇ ਤੇ ਮੇਰੇ ਉੱਤੇ ਹੀ ਹੈ those who claim to be filled by the holy spirit ਜਿਹੜੇ ਅਸੀਂ ਕਹਿੰਦੇ ਹਾਂ ਕਿ ਅਸੀਂ ਪਵਿੱਤਰ ਆਤਮਾ ਨਾਲ ਭਰੇ ਹੋਏ ਹਾਂ that we must be either a goer or a sender ਜਾਂ ਤਾਂ ਅਸੀਂ ਖੁਦ ਜਾਈਏ ਜਾਂ ਅਸੀਂ ਕਿਸੇ ਨੂੰ ਭੇਜਣ ਵਾਲੇ ਹੋਈਏ so god used these two apostles ਪਰਮੇਸ਼ਵਰ ਨੇ ਇਹਨਾਂ ਦੋ ਚੇਲਿਆਂ ਨੂੰ ਚੁਣਿਆ to reach out to this whole world that was outside of Israel ta parmeshwar ne inanu israel da jehda baki da hissa si utthe prachar karan layi bheja they went about preaching the gospel in all these big cities oh sare inna bade shaharan de vich prachar karde phire in asia minor in those days us asia minor de area de vich and paul and barnabas and luke and there were others who joined them later barnabas paulus te luka jehde unna naal baad vich mil gaye they preached the gospel unna ne prachar kita they were persecuted for that unna utte bahut zulm hoye but they planted churches par unna ne churchan di jehdi sthapna kiti and the kingdom of god was established in those days parmeshwar da raj si jehda us sthapit hoya there were some of them from these churches inna girjan vichon kai log sige they came to your country oh tuhadi jehdi country ya desh vich vi aaye they came to my country oh mere desh vich vi aaye because of them ਉਹਨਾਂ ਦੇ ਹੀ ਕਾਰਨ I am here today speaking from the word of God ਮੈਂ ਇੱਥੇ ਖੜਾ ਹੋ ਕੇ ਪ੍ਰਚਾਰ ਕਰ ਰਿਹਾ ਹਾਂ and therefore it is my responsibility ਇਸ ਕਰਕੇ ਮੇਰੀ ਇਹ ਰਿਸਪੌਂਸਿਬਿਲਟੀ ਹੈ that I must be obedient to the holy spirit ਕਿ ਮੈਂ ਪਵਿੱਤਰ ਆਤਮਾ ਦਾ ਤਾਬੇਦਾਰ ਰਹਾ hallelujah hallelujah not only the holy spirit commands ਸਿਰਫ ਪਵਿੱਤਰ ਆਤਮਾ ਸਾਡੀ ਅਗਵਾਈ ਹੀ ਨਹੀਂ ਕਰਦਾ but the holy spirit also directs the mission of the church ਉਹ ਤੁਹਾਨੂੰ ਦੱਸਦਾ ਚਰਚ ਨੂੰ ਜਿਹੜੀ ਇੱਕ ਉਹ ਦਿਸ਼ਾ ਵੀ ਦਿੰਦਾ ਹੈ acts chapter 13 ਚੇਲਿਆਂ ਦੇ ਕਿਤਾਬ 13 ਦੇ ਵਿੱਚ verse 2 says ਉਹ ਦੇ ਵਿੱਚ ਲਿਖਿਆ ਹੈ while they were worshiping and the lord and fasting ਜਦੋਂ ਉਹ ਵਰਤ ਰੱਖ ਰਹੇ ਤੇ ਪ੍ਰਾਰਥਨਾ ਕਰ ਰਹੇ ਸੀਗੇ the holy spirit said to them ਪਵਿੱਤਰ ਆਤਮਾ ਨੇ ਕਿਹਾ set apart for me barnabas and saul ਮੇਰੇ ਲਈ ਬਰਨਬਾਸ ਤੇ ਸਾਲੂਸ ਨੂੰ ਅਲੱਗ ਕਰ ਦਿਓ for the work to which that I have called them ਅਤੇ ਉਸ ਕੰਮ ਲਈ ਜਿਸ ਦੇ ਲਈ ਉਹ ਬੁਲਾਏ ਗਏ ਨੇ and then it says the verse 4 ਅਤੇ 4 ਆਇਤ ਵਿੱਚ ਲਿਖਿਆ ਹੈ being sent out by the holy spirit ਅਤੇ ਉਹਨਾਂ ਨੂੰ ਪਵਿੱਤਰ ਆਤਮਾ ਦੁਆਰਾ ਘੱਲਿਆ ਗਿਆ they sailed to cyprus ਉਹ ਜਿਹੜੇ ਸੀਗੇ ਉਤੋਂ ਕੋਪਰਸ ਨੂੰ ਉਥੋਂ ਗਏ and then if you keep reading the whole book of acts ਅਤੇ ਜੇ ਤੁਸੀਂ ਅੱਗੇ ਪੜ੍ਹਦੇ ਰਹੋ ਇਸ ਕਿਤਾਬ ਨੂੰ on each and every step ਹਰ ਇੱਕ ਸਟੈਪ ਦੇ ਵਿੱਚ the holy spirit directed the church's mission ਜਿਹੜਾ ਚਰਚ ਦਾ ਮਿਸ਼ਨ ਸੀ ਪਵਿੱਤਰ ਆਤਮਾ ਨੇ ਉਸ ਦੀ ਅਗਵਾਈ ਕੀਤੀ where they had to go ਉਹਨਾਂ ਨੇ ਕਿੱਥੇ ਜਾਣਾ ਸੀ where they should not go ਔਰ ਉਹਨਾਂ ਨੂੰ ਕਿੱਥੇ ਨਹੀਂ ਜਾਣਾ ਚਾਹੀਦਾ what they should do
ਕੀ ਉਹਨਾਂ ਨੂੰ ਕਰਨਾ ਚਾਹੀਦਾ ਹੈ? All that was directed by the Holy Spirit of God. ਸਾਰੀਆਂ ਗੱਲਾਂ ਪਵਿੱਤਰ ਆਤਮਾ ਨੇ ਉਹਨਾਂ ਨੂੰ ਦੱਸੀਆਂ. It is very encouraging for me to read. ਮੇਰੇ ਲਈ ਪੜ੍ਹਨਾ ਬਹੁਤ ਹੀ ਉਤਸ਼ਾਹਕ ਹੈ. In 13 and verse 4. 13 ਦੀ 4 ਆਇਤ ਵਿੱਚ. It does not say. ਇਸ ਤਰ੍ਹਾਂ ਨਹੀਂ ਕਹਿੰਦਾ. The church in Antioch sent them. ਕਿ ਉਸ ਅੰਤਾਕੀਆ ਦੇ ਚਰਚ ਨੇ ਉਹਨਾਂ ਨੂੰ ਭੇਜਿਆ. Instead, what does it say? ਪਰ ਉਹ ਕੀ ਕਹਿੰਦੇ ਹਨ ਉੱਥੇ? Hallelujah. Hallelujah. Anybody? They were sent forth by the Holy Ghost. ਉਹ ਪਵਿੱਤਰ ਆਤਮਾ ਦੇ ਦੁਆਰਾ ਘੱਲੇ ਗਏ. But God sent him through Antioch and to the rest of the world to preach the gospel. ਪਰ ਪਰਮੇਸ਼ਵਰ ਨੇ ਉਸ ਨੂੰ ਅੰਤਾਕੀਆ ਦੇ ਵਿੱਚੋਂ ਲਿਆ ਕੇ ਬਾਅਦ ਚੋਂ ਸਾਰੀ ਦੁਨੀਆ ਵਿੱਚ ਭੇਜਿਆ ਕਿ ਪ੍ਰਚਾਰ ਕਰੇ. One more thing that encourages me. ਇੱਕ ਹੋਰ ਗੱਲ ਜਿਹੜੀ ਹੈ ਮੈਨੂੰ ਪਸੰਦ ਹੈ. There is no mention of the budget and the money here. ਇਸ ਜਗ੍ਹਾ ਦੇ ਉੱਤੇ ਬਜਟ ਜਾਂ ਪੈਸੇ ਦੀ ਕੋਈ ਗੱਲ ਨਹੀਂ ਹੋ ਰਹੀ. Okay, they said, okay, if you guys want to go. ਉੱਥੇ ਇੱਦਾਂ ਨਹੀਂ ਕਿਹਾ ਗਿਆ ਕਿ ਜੇ ਤੁਸੀਂ ਜਾਣਾ ਚਾਹੁੰਦੇ ਹੋ. Stay back one more year and let's do fundraising. ਇੱਕ ਸਾਲ ਹੋਰ ਰੁਕ ਕੇ ਅਸੀਂ ਫੰਡਰੇਜ਼ਿੰਗ ਕਰੀਏ. And our budget church the committee has to approve and this has to approve and that has to approve and then we can send you out. ਉੱਥੇ ਇੱਦਾਂ ਨਹੀਂ ਲਿਖਿਆ ਕਿ ਸਾਡੀ ਕਮੇਟੀ ਨੂੰ ਅਪਰੂਵ ਕਰਨਾ ਪਵੇਗਾ, ਸਾਡੇ ਕੋਲ ਇੰਨੇ ਪੈਸੇ ਨਹੀਂ ਹੈ ਕਿ ਤੁਸੀਂ ਜਾ ਸਕੋ, ਫਿਰ ਤੁਸੀਂ ਜਾ ਸਕਦੇ ਹੋ. They were commanded by the Holy Spirit. ਪਰ ਜਦੋਂ ਪਵਿੱਤਰ ਆਤਮਾ ਨੇ ਉਹਨਾਂ ਦੀ ਅਗਵਾਈ ਕੀਤੀ. They put their hearts together. ਉਹਨਾਂ ਨੇ ਇੱਕ ਮਨ ਹੋ ਕੇ. They put their wallets together. ਉਹਨਾਂ ਨੇ ਆਪਣੇ ਪੈਸੇ ਇਕੱਠੇ ਕੀਤੇ. They put their pocketbook together. ਉਹਨਾਂ ਨੇ ਸਾਰੇ ਪੈਸੇ ਇਕੱਠੇ ਕੀਤੇ. And they said, go and do what for which the Lord has called you. ਉਹਨਾਂ ਨੇ ਕਿਹਾ ਕਿ ਜੋ ਪਰਮੇਸ਼ਵਰ ਨੇ ਕੰਮ ਕਰਨ ਲਈ ਤੁਹਾਨੂੰ ਬੁਲਾਇਆ ਹੈ, ਜਾਓ ਤੇ ਕਰੋ. Hallelujah. My dear friends, this is what the Holy Spirit does. ਮੇਰੇ ਪਿਆਰਿਓ, ਇਹੀ ਹੈ ਜੋ ਪਵਿੱਤਰ ਆਤਮਾ ਕਰਦੀ ਹੈ. It makes us a missionary church. ਇਹ ਸਾਨੂੰ ਇੱਕ ਮਿਸ਼ਨਰੀ ਚਰਚ ਬਣਾ ਦਿੰਦਾ. And lastly and thirdly and lastly, ਸਭ ਤੋਂ ਆਖਰੀ ਤੇ ਤੀਸਰਾ ਸੀ ਦੇਖੋ. The Holy Spirit is given. ਜਿਹੜੀ ਪਵਿੱਤਰ ਆਤਮਾ ਮਿਲੀ ਹੈ ਟੂ ਦ ਚਰਚ, ਚਰਚ ਨੂੰ, so that the church will glorify God. ਕਿ ਉਹ ਪਰਮੇਸ਼ਵਰ ਦੇ ਨਾਮ ਦੀ ਮਹਿਮਾ ਕਰੇ. Not that it will become a great church. ਇਸ ਲਈ ਨਹੀਂ ਕਿ ਉਹ ਇੱਕ ਖੁਦ ਮਹਾਨ ਚਰਚ ਬਣ ਜਾਵੇ. Not that the church will get famous and become an attraction for people to come inside the church. ਨਾ ਕਿ ਉਹ ਇਸ ਤਰ੍ਹਾਂ ਦਾ ਮਹਾਨ ਚਰਚ ਬਣ ਜਾਵੇ ਕਿ ਲੋਕ ਉਸ ਦਾ ਨਾਮ ਸੁਣ ਕੇ ਉੱਥੇ ਆਉਣਾ ਚਾਹਣ. Let's not go and visit buildings. ਅਸੀਂ ਉਹ ਜਿਹੜੀਆਂ ਇਮਾਰਤਾਂ ਹਨ ਉਹਨਾਂ ਨੂੰ ਹੀ ਜਾ ਕੇ ਨਾ ਦੇਖੀਏ. Let us not go to the church. ਸਿਰਫ ਚਰਚ ਵਿੱਚ ਹੀ ਜਾਣ ਵਾਲੇ ਨਾ ਬਣੀਏ. Let us be the church. ਅਸੀਂ ਖੁਦ ਚਰਚ ਬਣੀਏ. Every day of our life. ਜ਼ਿੰਦਗੀ ਦੇ ਹਰ ਦਿਨ ਚ. I had lots of other things but I'll close that now. ਗੱਲਾਂ ਤਾਂ ਮੇਰੇ ਕੋ ਬਹੁਤ ਨੇ ਪਰ ਅਸੀਂ ਇਸ ਨੂੰ ਖਤਮ ਕਰਨਾ ਹੈ. With just one verse. ਇੱਕ ਅੱਜ ਦੇ ਨਾਲ. Revelation chapter 5 and verses 9 to 10. ਪ੍ਰਕਾਸ਼ਿਤ ਵਾਕਿਆ ਦੀ 5 ਬਾਬ ਦੀ 9 ਤੋਂ 10 ਆਇਤ ਵਿੱਚ. You purchased men and women for God from every tribe and language and people and nations. Yes. Yes. Who did that? ਕਿਸਨੇ ਕੀਤਾ? Who did that? ਕਿਸਨੇ ਕੀਤਾ? The lamb that was slain for us, Jesus Christ. Hallelujah. ਉਹ ਲੇਲਾ ਜਿਸਨੂੰ ਕੁਰਬਾਨ ਕੀਤਾ ਗਿਆ ਪ੍ਰਭੂ ਯਿਸੂ ਮਸੀਹ, ਉਸਨੇ ਹੀ ਕੀਤਾ. And he is waiting before the throne of God. ਅਤੇ ਉਹ ਪਰਮੇਸ਼ਵਰ ਦੇ ਸਿੰਘਾਸਣ ਅੱਗੇ ਇੰਤਜ਼ਾਰ ਕਰਦਾ ਹੈ. We will bring glory to the Lord. ਕਿ ਅਸੀਂ ਪਰਮੇਸ਼ਵਰ ਦੇ ਨਾਮ ਨੂੰ ਮਹਿਮਾ ਦੇਈਏ. That everybody from on the face of this earth. ਅਤੇ ਹਰ ਕੋਈ ਜੋ ਇਸ ਧਰਤੀ ਤੇ ਹੈ. People from all tribes. ਸਾਰੇ ਧਰਮਾਂ ਦੇ ਲੋਕ. People from all nations. ਸਾਰੀਆਂ ਜਾਤੀਆਂ ਦੇ ਲੋਕ. People from all languages. ਸਾਰੀਆਂ ਭਾਸ਼ਾਵਾਂ ਦੇ ਲੋਕ. Welcome to the throne of God. ਪਰਮੇਸ਼ਵਰ ਦੇ ਸਿੰਘਾਸਣ ਦੇ ਸਾਹਮਣੇ. And worship who? ਅਤੇ ਕਿਸ ਦੀ ਉਪਾਸਨਾ ਕਰੋ? The lamb that was slain for you and for me. ਉਹ ਪਰਮੇਸ਼ਵਰ ਦਾ ਲੇਲਾ ਜਿਸ ਦੀ ਕੁਰਬਾਨੀ ਦਿੱਤੀ. Hallelujah. I'm waiting for that day. ਮੈਂ ਉਸ ਦਿਨ ਦੇ ਇੰਤਜ਼ਾਰ ਚ ਹਾਂ. And I'm going, I'm so delighted that I will not be the only brown person there. ਮੈਂ ਇਸ ਗੱਲ ਤੋਂ ਖੁਸ਼ ਹਾਂ ਕਿ ਮੈਂ ਇਕੱਲਾ ਹੀ ਬ੍ਰਾਊਨ ਵਿਅਕਤੀ ਨਹੀਂ ਉੱਥੇ ਹੋਵਾਂਗਾ. And I will not be happy if there were only white people there. ਮੈਂ ਇਸ ਗੱਲ ਤੋਂ ਵੀ ਖੁਸ਼ ਨਹੀਂ ਹੋਵਾਂਗਾ ਕਿ ਕੇਵਲ ਅੰਗਰੇਜ਼ ਹੀ ਹੋਣ ਉੱਥੇ. I will not be happy. I love brother Hal, that everybody would be like brother Hal. ਮੈਂ ਬ੍ਰਦਰ ਹਾਲ ਨੂੰ ਵੀ ਪਿਆਰ ਕਰਦਾ ਹਾਂ. But I would be delighted to see people from all colors, all races, all languages, all tribes, all nations. Hallelujah. Hallelujah. ਮੈਂ ਇਸ ਗੱਲ ਤੋਂ ਬਹੁਤ ਖੁਸ਼ ਹਾਂ ਕਿ ਉੱਥੇ ਹਰ ਨਸਲ, ਜਾਤੀ ਅਤੇ ਧਰਮ ਦੇ ਲੋਕ ਉੱਥੇ ਮੌਜੂਦ ਹੋਣਗੇ. That is what God is doing in the world. ਇਹ ਪਰਮੇਸ਼ਵਰ ਸਾਰੀ ਦੁਨੀਆ 'ਚ ਕਰ ਰਿਹਾ ਹੈ. And that is the purpose for which the church has been established on this earth, to glorify God. ਅਤੇ ਚਰਚ ਦਾ ਇਸੇ ਗੱਲ ਬਣਨ ਦਾ ਇਹੀ ਕਾਰਨ ਹੈ. Would you be part of this, what God is doing through His Spirit?
ਤੁਸੀਂ ਇਸ ਚੀਜ਼ ਦਾ ਹਿੱਸਾ ਹੋਣਾ ਚਾਹੋਗੇ ਜੋ ਪਰਮੇਸ਼ਵਰ ਆਪਣੀ ਆਤਮਾ ਨਾਲ ਕਰ ਰਿਹਾ ਹੈ ਬਿਕਾਜ਼ ਦ ਸਪਿਰਿਟ ਆਫ ਗਾਡ ਕਿਉਂਕਿ ਪਰਮੇਸ਼ਵਰ ਦਾ ਆਤਮਾ ਦ ਹੋਲੀ ਸਪਿਰਿਟ ਪਵਿੱਤਰ ਆਤਮਾ ਇਜ਼ ਦ ਸਪਿਰਿਟ ਆਫ ਮਿਸ਼ਨਸ ਉਹ ਇੱਕ ਮਿਸ਼ਨ ਦੀ ਆਤਮਾ ਹੈ ਲੈਟ ਅਸ ক্লোਜ਼ ਆਵਰ ਆਈਸ ਅਸੀਂ ਆਪਣੀਆਂ ਅੱਖਾਂ ਨੂੰ ਬੰਦ ਕਰੀਏ ਹੈਵਨਲੀ ਫਾਦਰ ਵੀ ਵਾਂਟ ਟੂ ਥੈਂਕ ਯੂ ਐਂਡ ਪ੍ਰੇਜ਼ ਯੂ ਫਾਰ ਗਿਵਿੰਗ ਅਸ ਥਿਸ ਬਿਊਟੀਫੁਲ ਡੇ ਐਂਡ ਰਿਮਾਈਂਡਿੰਗ ਅਸ ਥਰੂ ਯੂਰ ਵਰਡ ਦੈਟ ਦ ਸਪਿਰਿਟ ਆਫ ਗਾਡ ਇਜ਼ ਗਿਵਨ ਅਸ ਫਾਰ ਇਵੈਂਜੇਲਿਜ਼ਮ ਐਂਡ ਮਿਸ਼ਨਸ ਹੈਲਪ ਅਸ ਟੂ ਓਬੇ ਦ ਸਪਿਰਿਟ ਹੈਲਪ ਅਸ ਟੂ ਬੀ ਗੋਅਰਸ ਔਰ ਸੈਂਡਰਸ Help us to be obedient to you. In Jesus' mighty name we pray. Amen.